हुन ट्रक चलाना सीख के करो कमाईया। 2020 CDL ड्राइविंग स्कूल फ्रेडरिक्सबर्ग वर्जीनिया विखे जिथे CDL क्लास ए बी ते पी दी ट्रेनिंग कार्स बसेस बॉक्स ट्रक कमर्शियल ट्रैक्टर ट्रेलर भी चलाने सिखाए जांदे ने। इथे ना सिर्फ पंजाबी हिंदी अंग्रेजी उर्दू ते स्पेनिश विच गलबात करन दी सहूलत है सगो रहायश दा भी प्रबंध है। अज ही संपर्क करो सनी नू 540-656-0985 ते। शमादान रेडियो पंजाब टुडे सुनने वाले तमाम श्रोतियों मेरे वालों सदा जसवीर सिंह पाटी सदा बख्तौर सिंह ढिल्लों ते साडी समूह टीम वालों प्यार भरी सत श्री अकाल। खुशामदी दा अज दिन है जी मंगलवार, तरीक है 18 जनवरी, समा शाम के 6:30 का। सो प्रोग्राम शमादान रोजाना शाम को 6:30 ते तुहाडे तक पहुँचाया जाता है। इस प्रोग्राम को सुनने के लिए तुसी रेडियो पंजाब टुडे की ऐप डाउनलोड कर सकते हो ते इस तो बाद रिकॉर्डेड प्रोग्राम तुसी रेडियो पंजाब टुडे के फेसबुक पेज और यूट्यूब चैनल पर भी सुन सकते हो। सो अज का प्रोग्राम तुहाडे तक पहुँचाया जी वाशिंगटन फ्रेट सर्विस शैटल वालों जिहड़े ओनर ऑपरेटर ते ड्राइवर लोकल एरिया जॉब दे लई हायर कर रहे हैं। तो शैटल दे विच तुसी संपर्क कर सकते हो गुरविंदर सिंह धालीवाल 206-354-4060 तो जगदेव संधु होर 253-266-9-24 ते कॉल कर सकते हो। सो प्रोग्राम नूं अग्गे ले जाण तों पहला कुछ व्यापारिक स्नेह ले लईए ते फिर हाजिर हां। ट्रक एंड ट्रेलर सेंटर विनीपेग कैनेडा जेड़े हर तरह दी मेजर ते माइनर ट्रक एंड ट्रेलर रिपेयर करदे हैं, DOT सेफ्टी इंस्पेक्शंस करदे हैं। ए हर तरह दी ब्रेका दे काम तो लेके सस्पेंशन टायर इंस्टॉलेशन इलेक्ट्रिक एंड डायग्नोस रीबिल्ड ट्रांसमिशन डिफरेंशियल ते क्लच जॉब्स ऑयल चेंज हर एक काम बड़ी तसल्ली नाल करदे हैं जी। ए MPI अप्रूव्ड ने और हां ए सीजनल सर्विसेज भी प्रोवाइड करदे हैं। 24 घंटे 7 दिन दी सर्विसेज लई ते वधेरे जानकारी लई कॉल करो 204-408-2000 या फिर कॉल करो 204-770-0460। ओए मेरे वीर मैनू बस एक गल दस दे भी आ जेड़ी तू ट्रैवलिंग करदा ओदे तो बाद फ्रेश रहना एदा राज की है? एदा राज है अर्लिंगटन फ्यूल स्टॉप। अर्लिंगटन फ्यूल स्टॉप 1801 पाइनियर स्ट्रीट हाईवे एग्जिट 208 ते जिथे तुहानू फ्री कॉफी फ्री फैक्स सर्विस फ्री ट्रक पार्किंग रोटी ठेका लॉन्ड्री शावर ते ट्रकां दा होर भी सामान आसानी नाल मिलेगा। हुणे कॉल करो 360-652-6066 यानी 360-652-6066। ए दो लोकेशनां तो सेवावां प्रदान करदे ने। सेकंड लोकेशन लॉस्ट हिल ट्रैवल सेंटर 14814 एलोम स्ट्रीट लॉस्ट हिल्स। फोन नंबर 6167-9394। ओ यार की सुपने देखे सी कनेडा आने तो पहला ओ सुपने पूरे करने हैं ता ड्रीम लाइनर एक्सप्रेस वाले नु कॉल कर। जी हाँ, ड्रीमलाइनर एक्सप्रेस कंपनी कैलगरी अल्बर्टा कैनेडा जिन्हां नूं साफ सुथरे रिकॉर्ड ते 2 साल तजर्बे वाले ड्राइवर्स दी लोड़ है। इन्हां कोल कैलगरी अल्बर्टा तो कैलिफोर्निया ते एरिजोना दे सिद्धे रन है। इन्हां कोल ड्राई ते रीफर लोड भी है। होम रिटर्न विद इन 5 डेज बाई वीकली ते चंगी तनखा दिंदे आ। और हाँ, सिंगल ते टीम्स दोनों नूं हायर करदे ने। वधेरे जानकारी लई कॉल 403-404-9501 403-404-9501 Dreamliner Express Company Calgary Alberta Canada। ਬਠਿੰਡਾ ਦੀ ਗ੍ਰੀਨ ਸਿਟੀ ਦੀ ਅਪਾਰ ਸਫਲਤਾ ਤੋਂ ਬਾਅਦ ਹੁਣ ਪੇਸ਼ ਹੈ ਕਨਈਆਸ ਗ੍ਰੀਨ ਸਿਟੀ ਜਿੱਥੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਖੁੱਲੀਆਂ ਸੜਕਾਂ ਹਰਾ ਭਰਾ ਵਾਤਾਵਰਣ ਬਿਜਲੀ ਦੀਆਂ ਅੰਡਰਗਰਾਊਂਡ ਤਾਰਾਂ ਅਤੇ ਖੂਬਸੂਰਤ ਫੁੱਲ ਪੌਦੇ लैंडस्केपिंग ਅਤੇ ਨਿਰਮਾਣ ਕਾਰਜ ਚੱਲ ਰਹੇ ਨੇ ਤੇਜ਼ੀ ਨਾਲ। ਇਸ ਤੋਂ ਪਹਿਲਾਂ ਕਿ ਸਾਰੇ ਪਲਾਟ ਬੁੱਕ ਹੋ ਜਾਣ ਸੰਪਰਕ ਕਰੋ 855-600-2064 ਅਤੇ 85560-0271। ट्रकिंग वाले वीरो ध्यान नाल सुनो, ट्रक जिद्दां दा भी चलाउंदे हो मैनुअल जां ऑटोमैटिक क्विक ट्रक ल्यूब चेते आही ना रखियो। ट्रक दी बढ़िया सर्विस लई क्विक ट्रक ल्यूब लो जी तीजी लोकेशन भी खोलती है एग्जिट 579 फ्रॉम हाईवे 401 इन नैपनी। आहो जी कोई अपॉइंटमेंट नहीं, ड्राइव थ्रू फैसिलिटी एग्जिट 579 फ्रॉम हाईवे 401 इन नैपनी। क्विक ट्रक ल्यूब द वन स्टॉप शॉप 519-622-0660 या quicktrucklube.com QTL because we care।
ट्रक चलाना सीख के करो कमाईया 2020 CDL ड्राइविंग स्कूल फ्रेडरिक्सबर्ग वर्जीनिया विखे जिथे CDL क्लास ए बी ते पी दी ट्रेनिंग कार्स बसेस बॉक्स ट्रक कमर्शियल ट्रैक्टर ट्रेलर भी चलाने सिखाए जांदे ने इथे ना सिर्फ पंजाबी हिंदी अंग्रेजी उर्दू ते स्पेनिश विच गलबात करन दी सहूलत है सगो रहायश दा भी प्रबंध है अज ही संपर्क करो सनी नु 540-656-09-85 ते ਸੋ ਪ੍ਰੋਗਰਾਮ ਸ਼ਮਤਾਂ ਦੇ ਵਿੱਚ ਤੁਹਾਡਾ ਸਵਾਗਤ ਹੈ ਅਤੇ ਮੇਰੇ ਨਾਲ ਸਰਦਾਰ ਜਸਵੀਰ ਸਿੰਘ ਪੱਟੀ ਇਸ ਵਕਤ ਜੁੜ ਗਏ ਨੇ ਪੱਟੀ ਸਾਹਿਬ ਗੁਰਫਤਿਹ ਜੀ ਸਤਿ ਸ਼੍ਰੀ ਅਕਾਲ ਸਤਿ ਅਕਾਲ ਤੇ ਸਾਰੇ ਸਰੋਤਿਆਂ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਪਹਿਲਾਂ ਤਾਂ ਜੀ ਗੁਰੂ ਕੀ ਨਗਰੀ ਤੋਂ ਠੰਡ ਦੀ ਸਥਿਤੀ ਦੱਸੋ ਠੰਡ ਜਦੋਂ ਆਪਾਂ ਕਰਦੇ ਹਾਂ ਤਾਂ ਗੁਰੂ ਕੀ ਨਗਰੀ ਮਾਈਨਸ ਵੀ ਚਲੀ ਜਾਂਦੀ ਹੈ ਕਈ ਵਾਰੀ अज माइनस नहीं गई लेकिन यह अजीब ठंड तो काफी हैगी है अज थोड़ी जी शामी जी धुप निकली है तो रात लोगों ने महसूस की नहीं तो कई दिन तो धुप जी निकली जी धुंध जहा मौसम रहा धुंधा जहा मौसम करके ठंड बहुत ज्यादा सी बुजुर्ग जड़े सी रजाइया च पे सी गए वो बाहर नहीं निकले कोई भी लेकिन अज शामी थोड़ी जी ठंड पैन लो गई पई है सूरज की वह थोड़ा जा फर्क पिया वा जी जे कल धुप लग गई फिर तो ठीक है जे धुप ना लगी यो ही हाल रहा तो फिर ठंड अजे हो वधेगी जी नाले कहा जाता जे मौसम विज्ञान कहता जी 19-21 नूं मीह पै सकदा जे मीह पै गया तो फिर ठंड वधनी वधनी है जी होर जी जी ते हुण गल करिए शुरू सियासत दी ठंड ते गर्मी दी पर सब तो पहला पंजाब दे विच चर्चा है कहिंदे ਮਜੀਠੀਆ ਸਾਹਿਬ ਨੇ ਤਾਂ ਕੱਢਤਾ ਸੀਗਾ ਆਪਦਾ ਵਿਜੇ ਜਲੂਸ ਵੀ ਕੱਢ ਲਿਆ ਸੀ ਠੀਕ ਹੈ ਜੀ ਤੇ ਉਹਨਾਂ ਦੀ ਜ਼ਮਾਨਤ ਦੇ ਉੱਤੇ ਚਰਚਾ ਚੱਲ ਰਹੀ ਹੈ ਅੱਜ ਕੱਲ੍ਹ ਤੇ ਕੀ ਉਹਨਾਂ ਦੀ ਜ਼ਮਾਨਤ ਦਾ ਹਜੇ ਵੀ ਕੋਈ ਹੈ ਨਾਲੇ ਕਹਿੰਦੇ ਸੀ ਮਿਲ ਮੁਲ ਗਈ ਕੀ ਚੱਕਰ ਹੈ ਦੇਖੋ ਜਿਹੜਾ ਰੱਬ ਆ ਨਾ ਰੱਬ ਜੀ ਜਦੋਂ ਬੰਦੇ ਨੂੰ ਖਰਾਬ ਕਰਨਾ ਹੋਵੇ ਉਦੋਂ ਉਹਨੂੰ ਸੱਟ ਨਹੀਂ ਮਾਰਦਾ ਉਹ ਮੱਤ ਮਾਰਦਾ ਜੀ ਮਜੀਠੀਆ ਸਾਹਿਬ ਤੁਸੀਂ ਕੋਈ ਰਣ ਜਿੱਤ ਕੇ ਨੀ ਆਏ ਅਦਾਲਤ ਤਰੀਕਾ ਭੁਗਤੇ ਆਏ ਜੀ ਸਿੱਟ ਦੇ ਸਾਹਮਣੇ ਪੇਸ਼ ਹੋ ਕੇ ਆਏ ਐਜ ਏ ਮੁਜਰਮ ਪੇਸ਼ ਹੋ ਕੇ ਆ ਕੇ ਤੁਸੀਂ ਜੇਤੂ ਜਲੂਸ ਕੱਢ ਰਹੇ ਹੋ ਤੇ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੇ ਜੀ ਦਰਬਾਰ ਸਾਹਿਬ ਜਿਹੜਾ ਬੰਦਾ ਵੀ ਧਾੜਵੀ ਬਣ ਕੇ ਆਇਆ ਵਾ ਉਹਦਾ ਤੁਸੀਂ ਇਤਿਹਾਸ ਫਰੋਲ ਕੇ ਵੇਖ ਲਓ ਉਹਦਾ ਨੁਕਸਾਨ ਪਾਉਣਾ ਪਿਆ ਜੇ ਇਹ ਆਏ ਸੀ ਆਪਣਾ ਜਲੂਸ ਕੱਢੋ ਦਰਬਾਰ ਸਾਹਿਬ ਜਾਣਾ ਤੇ ਆਪਣੇ ਪਰਿਵਾਰ ਨਾਲ ਮੱਥਾ ਟੇਕ ਜਾ ਕੇ ਅਰਦਾਸ ਕਰੋ ਸੱਚੇ ਪਾਤਸ਼ਾਹ ਕਿਰਪਾ ਕਰੋ ਸਾਡੇ ਤੇ ਜਦੋਂ ਧਾੜੀ ਬਣ ਕੇ 200-300 ਬੰਦਾ ਤੁਸੀਂ ਨਾਲ ਲੈ ਕੇ ਜਾਓਗੇ ਤੇ ਮੱਥਾ ਟੇਕਣਾ ਨਹੀਂ ਗਾ ਉਹ ਤੇ ਆਪਣਾ ਸ਼ਕਤੀ ਪ੍ਰਦਰਸ਼ਨ ਕਰ ਤੁਹਾਨੂੰ ਪਤਾ ਹੋਏਗਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮਈ ਮੇਰੇ ਖਿਆਲ ਸ਼ਾਇਦ 1995 ਦੀ ਗੱਲ ਹੈ ਕਿ 94 ਦੀ ਗੱਲ ਜਦੋਂ ਅੰਮ੍ਰਿਤਸਰ ਐਲਾਨਨਾਮਾ ਹੋਇਆ ਸੀ ਉਦੋਂ ਵਿਸਾਖੀ ਦੇ ਉੱਤੇ ਐਲਾਨਨਾਮਾ ਹੋਇਆ ਸੀ ਤੇ ਬਕਾਇਦਾ ਤੌਰ ਤੇ ਮਤੇ ਪਾਸ ਕੀਤੇ ਗਏ ਸੀ ਕਿ ਜਿੰਨੇ ਵੀ ਅਕਾਲੀ ਦਲ ਦੇ ਪ੍ਰਧਾਨ ਉਹ ਸਾਰੇ ਆਪੋ ਆਪਣੇ ਅਸਤੀਫੇ ਜਥੇਦਾਰ ਕਾਤਲ ਨੂੰ ਦੇ ਦੇਣ ਤਾਂ ਕਿ ਏਕਤਾ ਕੀਤੀ ਜਾ ਸਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਸਤੀਫਾ ਨਹੀਂ ਦਿੱਤਾ ਤੇ ਬਕਾਇਦਾ ਤੌਰ ਤੇ ਉਹਨੂੰ ਕਾਲ ਤਖ਼ਤ ਤੇ ਬੁਲਾਇਆ ਗਿਆ ਸੀ ਜੀ ਉਹ ਬਕਾਇਦਾ ਤੌਰ ਤੇ ਫਿਰ ਧਾੜੀ ਬਣ ਕੇ ਪੇਸ਼ ਹੋਏ ਸੀ ਬੜਾ ਕੁਛ ਲੈ ਕੇ ਗਿਆ ਸੀ ਤੇ ਕਾਫੀ ਕੁਛ ਮਤਲਬ ਉਦੋਂ ਰੌਲਾ ਪਿਆ ਸੀ ਬਾਬਾ ਕਸ਼ਮੀਰਾ ਸਿੰਘ ਦੇ ਚੇਲੇ ਬਣ ਕੇ ਆਏ ਸੀ ਜਿਹੜੇ ਪ੍ਰਕਰਮਾਂ 'ਚ ਠੁੱਕੀ ਫਿਰਦੇ ਸੀ ਪਤਾ ਨੀ ਵੀ ਕਾਇ ਕਿੱਥੇ ਅੱਜ ਕਿੱਥੇ ਖੜੇ ਤੁਸੀਂ ਵੇਖ ਲਓ ਇਸ ਕਰਕੇ ਜਿਹੜੇ ਬੰਦੇ ਨੇ ਧਾੜੀ ਬਣ ਕੇ ਇੱਥੇ ਆਉਣ ਦੀ ਕੋਸ਼ਿਸ਼ ਕੀਤੀ ਆ ਉਹਨੂੰ ਉਹਦਾ ਜਿਹੜਾ ਖਮਿਆਜ਼ਾ ਭੁਗਤਣਾ ਪਿਆ ਮਜੀਠੀਆ ਸਾਹਿਬ ਤੁਸੀਂ ਸਿਰਫ ਤੇ ਸਿਰਫ ਮੁਜਰਮ ਸੀਗੇ ਜੀ ਜੀ ਆ ਕੇ ਅਰਦਾਸ ਕਰਦੇ ਲੇਕਿਨ ਕੱਲ ਫਿਰ ਉਹਨਾਂ ਦੀ ਪੁੱਛ ਪੜਤਾਲ ਕੀਤੀ ਹੈ ਤੇ ਜਦੋਂ ਪੁੱਛ ਪੜਤਾਲ ਕੀਤੀ ਉਹਨੂੰ ਪੁੱਛਿਆ ਗਿਆ ਭਾਈ ਵੇਖ ਤੂੰ ਜਿਹੜੇ ਪਿੰਡੀ ਨੂੰ ਤੇ ਸੱਤੇ ਨੂੰ ਗੱਲ ਮੈਂ ਦਿੰਦਾ ਰਿਹਾ ਕਿ ਦਿੰਦਾ ਰਿਹਾ ਗੱਲ ਮੈਨੂੰ ਤੁਹਾਡੇ ਜੀ ਮੈਸੇਜ ਦਿੱਤੇ ਆ ਤੁਸੀਂ ਦਿੱਤੇ ਆ ਇੱਕ ਸਵਾਲ ਦਾ ਜਵਾਬ ਨੀ ਅੱਜ ਜਿਹੜੀ ਹੁਣ ਕਾਰਵਾਈ ਕੋਰਟ ਤੇ ਮੈਨੂੰ ਨੀ ਪਤਾ ਲੇਕਿਨ ਕੋਰਟ ਨੇ ਅਗਲੀ ਸੁਣਾਈ ਤਰੀਕ ਜਿਹੜੀ ਆ 24 ਜਨਵਰੀ ਪਾ ਦਿੱਤੀ ਆ ਹੁਣ ਮਜੀਠੀਆ ਸਾਹਿਬ ਦਾ ਜੇ ਇੱਦਾਂ ਹੀ ਵੱਧਦਾ ਗਿਆ ਇਸ ਕਰਕੇ ਕਦੀ ਵੀ ਦਰਬਾਰ ਸਾਹਿਬ ਜਾਣ ਲੱਗਿਆ ਜਿਹੜਾ ਨਿਮਾਣੇ ਬਣ ਕੇ ਜਾਓ ਉੱਥੋਂ ਕੁਛ ਮਿਲੇਗਾ ਧਾੜਵੀ ਬਣ ਕੇ ਜਾਓਗੇ ਤੇ ਫਿਰ ਜਿਹੜਾ ਮਿਲਿਆ ਵੀ ਖੁੱਲ ਇਸ ਕਰਕੇ ਮਜੀਠੀਆ ਸਾਹਿਬ ਆਏ ਨੇ ਜੀ ਸਦਕੇ ਉਹਨਾਂ ਦੀ ਮਰਜ਼ੀ ਆ ਜੀ ਮੈਂ ਨੀ ਜੋ ਲੋਕਾਂ ਨੇ ਵੇਖਿਆ ਜੋ ਲੋਕਾਂ ਨੇ ਉਹਨੇ ਜਲੂਸ ਵੇਖਿਆ ਮੈਂ ਉਹਦੀ ਗੱਲ ਕਰ ਰਿਹਾ ਵਾ
ਗੋਲਡਨ ਗੇਟ ਦੇ ਉੱਤੇ ਬਕਾਇਆ ਤੌਰ ਤੇ ਨਾਰੇ ਮਾਰੇ ਗਏ, ਜਕਾਰੇ ਬੁਲਾਏ ਗਏ, ਬੜਾ ਕੁਛ ਕੀਤਾ ਗਿਆ, ਹਾਰ ਪਾਏ ਗਏ, ਗੱਡੀ ਓਪਨ ਜਿਹੜੇ ਸੀ ਰਹਿ ਕੇ ਲੋਕਾਂ ਦਾ ਧੰਨਵਾਦ ਕੀਤਾ। ਕਾਹਦਾ ਧੰਨਵਾਦ ਭਾਈ, ਪਹਿਲਾਂ ਆਪਣਾ ਕੰਮ ਤਾਂ ਨਿਬੇੜ ਲਓ ਤੁਸੀਂ। ਇਸ ਕਰਕੇ ਹੁਣ ਉਹਨਾਂ ਦੀ ਤਰੀਕ ਜਿਹੜੀ ਆ 24 ਤਰੀਕ ਪਾ ਦਿੱਤੀ ਅਦਾਲਤ ਨੇ, ਵੀ ਅੱਜ ਸੁਣਵਾਈ ਨਹੀਂ ਕੀਤੀ ਉਹਨਾਂ ਕੋਈ ਵੀ, 24 ਨੂੰ ਸੁਣਵਾਈ ਕਰ ਦਿੱਤੀ ਅਦਾਲਤ ਤੇ ਕੀ ਕਰਦੀ, ਅਜੇ ਬੇਲ ਮਿਲੀ ਨਹੀਂ ਉਹਨਾਂ ਨੂੰ, ਅਜੇ ਕੱਚੀ ਬੇਲ ਕਹਿ ਲਈ ਆਪਾਂ, ਕੱਚੀ ਜ਼ਮਾਨਤ ਆ ਜਿਹੜੀ ਅਜੇ ਹਾਲ ਦੀ ਗੱਡੀ ਕੋਲ ਹੈਗੀ ਆ, ਤੇ ਪੱਕੀ ਜ਼ਮਾਨਤ ਜਿਹੜੀ ਆ ਉਦੋਂ ਮਿਲਣੀ ਆ ਜਦੋਂ ਸਿੱਟ ਹਰੀ ਝੰਡੀ ਦੇਵੇਗੀ ਵੀ ਅਸੀਂ ਪੁੱਛ ਪੜਤਾਲ ਕਰ ਲਈ ਆ, ਤੇ ਜੋ ਪੁੱਛਣਾ ਜੀ ਪੁੱਛ ਲਿਆ, ਉਦੋਂ ਤੱਕ ਜਿਹੜੀ ਆ ਉਹਨੂੰ ਪੱਕੀ ਜ਼ਮਾਨਤ ਨਹੀਂ ਮਿਲਣੀ ਜੀ। ਤੇ ਇੱਕ ਤਾਜ਼ਾ ਤਰੀਨ ਖਬਰ ਹੈ ਜੀ, ਅੱਜ ਇਲੈਕਸ਼ਨ ਅਫਸਰ ਪੰਜਾਬ ਨੇ ਪੁਲਿਸ ਅਧਿਕਾਰੀਆਂ ਦੇ ਤਬਾਦਲੇ ਕੀਤੇ ਆ ਜੀ। ਹਰਜੀਤ ਸਿੰਘ IPS ਨੂੰ ਮੋਹਾਲੀ ਤੋਂ ਬਦਲ ਦਿੱਤਾ ਗਿਆ ਜੀ, ਇਹਨਾਂ ਨੂੰ ਲਾਇਆ ਜਾ ਗਿਆ ਜੀ ਮੋਹਾਲੀ। ਨਵਜੋਤ ਸਿੰਘ ਮਾਹਲ ਨੂੰ ਬਦਲ ਦਿੱਤਾ ਗਿਆ, PPS ਸਾਰੇ ਹਟਾ ਦਿੱਤੇ ਨੇ ਜੀ, IPS ਲਾ ਦਿੱਤੇ ਗਏ ਨੇ, ਕਿਉਂਕਿ ਇਲੈਕਸ਼ਨ ਕਮਿਸ਼ਨਾਂ 'ਤੇ ਤੁਹਾਨੂੰ ਪਤਾ ਕੀ ਜਿਹੜੀਆਂ ਕਾਡਰ ਪੋਸਟਾਂ ਦੇ ਉੱਤੇ IPS ਹੀ ਲੱਗ ਸਕਦੇ ਆ। ਸੋ ਦੁਰਮਨ ਨਿੰਬਲੇ ਨੂੰ ਹੁਸ਼ਿਆਰਪੁਰ, ਪਾਟਲ ਕੇਤਨ ਬਲੀਰਾਮ ਲੁਧਿਆਣਾ ਦਿਹਾਤੀ ਜੀ, ਦੀਪਕ ਹਲੋਰੀ ਅੰਮ੍ਰਿਤਸਰ ਦਿਹਾਤੀ, ਗੁਲਨੀਤ ਸਿੰਘ ਖੁਰਾਣਾ ਤਰਨ ਤਾਰਨ, ਅਮਨੀਤ ਕੋਂਡਲ ਜਿਹੜੇ ਨੇ ਜੀ ਉਹ ਬਠਿੰਡਾ, ਅਤੇ ਸੰਦੀਪ ਕੁਮਾਰ ਮਲਿਕ ਮੁਕਤਸਰ, ਅਤੇ ਸਰਤਾਜ ਚਾਹਲ ਫਤਿਹਗੜ੍ਹ ਸਾਹਿਬ, ਇਹ ਇਹਨਾਂ ਨੂੰ ਲਾ ਦਿੱਤਾ ਗਿਆ ਜੀ। ਹਾਂ, ਅਤੇ ਨਾਲ ਦੀ ਨਾਲ ਇਹ ਵੀ ਖਬਰ ਹੈ ਕਿ ਬਠਿੰਡੇ ਦੇ DC ਨੂੰ ਵੀ ਤਬਦੀਲ ਕਰ ਦਿੱਤਾ ਗਿਆ ਅਤੇ IG ਵੀ ਤਬਦੀਲ ਕਰ ਦਿੱਤੇ ਗਏ ਨੇ। ਖਬਰ ਦੇ ਉੱਤੇ ਆਪਾਂ ਚੱਲੀਏ ਜੀ ਪੱਟੀ ਸਾਹਿਬ, ਤੇ ED ਨੂੰ ਇਲੈਕਸ਼ਨ ਦੇ ਵਿੱਚ ਹੀ ਚੰਨੀ ਦੇ ਰਿਸ਼ਤੇਦਾਰ ਯਾਦ ਆ ਗਏ ਜੀ, ਇਹ ਮਾੜੀ ਪਰੰਪਰਾ ਜੀ। ਬਿਲਕੁਲ ਮਾੜੀ ਪਰੰਪਰਾ ਵਾ। ਜਦੋਂ ਸੋਨੂੰ ਸਿੰਘ ਨੇ ਇੱਕ ਵੀਡੀਓ ਬਣਾ ਕੇ ਪਾਈ ਆ ਜਿਹਦੇ ਵਿੱਚ ਉਹਨੇ ਸੰਕੇਤ ਦਿੱਤਾ ਵੀ ਅਗਲੇ ਮੁੱਖ ਮੰਤਰੀ ਸਾਡੇ ਜਿਹੜੇ ਆ ਉਹ ਚਰਨਜੀਤ ਸਿੰਘ ਚੰਨੀ ਹੋਣਗੇ ਜੀ, ਔਰ ਮੈਂ ਸੋਚਦਾ ਵੀ ਜੇ ਕਿਤੇ ਉਹਨਾਂ ਨੂੰ ਪਤਾ ਹੁੰਦਾ ਆਮ ਆਦਮੀ ਸਰਕਾਰ ਬਣਨੀ ਹੈ ਤੇ ਉਹ ਬਕਾਇਦਾ ਤੌਰ ਤੇ ਆਪਣੀ ਭੈਣ ਨੂੰ ਜਿਹੜਾ ਸੀ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਜੁਆਇਨ ਕਰਾਉਂਦੇ ਜੀ, ਕਾਂਗਰਸ ਜੁਆਇਨ ਕਰੇਗੀ ਵੀ ਉਹਨਾਂ ਨੇ ਮੌਕਾ ਭਾਵ ਲਿਆ ਵੀ ਇੰਝ ਲੱਗਦਾ ਵੀ ਜਿਹੜੀ ਵੱਡੀ ਪਾਰਟੀ ਕਾਂਗਰਸ ਬਣ ਕੇ ਆਏਗੀ ਤੇ ਉਹਨਾਂ ਆਪਣੀ ਭੈਣ ਨੂੰ ਕਾਂਗਰਸ ਜੁਆਇਨ ਕਰਾਈ। ਉਹਨਾਂ ਨੇ ਇੱਕ ਬਕਾਇਦਾ ਤੌਰ ਤੇ ਵੀਡੀਓ ਪਾਈ ਆ ਜਿਹਦੇ ਵਿੱਚ ਵਿਖਾਇਆ ਗਿਆ ਵੀ ਚੰਨੀ ਹੋਰੀ ਅਗਲੇ ਮੁੱਖ ਮੰਤਰੀ ਹੋਣਗੇ, ਤੇ ਇਹ ਜਿਹੜੀ ਗਾਰਵਾਈ ਕੀਤੀ ਗਈ ਕੋਈ ਉਹਨੇ ਆਪਣੇ ਲੈਵਲ ਤੇ ਨਹੀਂ ਕੀਤੀ, ਇਹ ਕਿਤੇ ਉੱਪਰੋਂ ਸਿੱਧੇ ਇੱਧਰੋਂ ਉੱਧਰੋਂ ਹੁਕਮ ਹੋਇਆ ਤੇ ਫਿਰ ਕੀਤੀ ਗਈ ਹੈ ਜੀ। ਉਹਨਾਂ ਦੇ ਹੁਕਮ ਤੋਂ ਜਿਹੜੀ ਇਹ ਵੀਡੀਓ ਤੋਂ ਬਾਅਦ ਜਿਹੜਾ ਸੀ ED ਨੇ ਛਾਪੇਮਾਰੀ ਕੀਤੀ ਉਹਨਾਂ ਦੇ ਰਿਸ਼ਤੇਦਾਰਾਂ ਤੇ, ਉਹਨੇ ਕਿਹਾ ਕੋਈ ਗੱਲ ਨੀ ਕਰੋ ਜਿੰਨੀ ਮਰਜ਼ੀ ਛਾਪੇਮਾਰੀ ਕਰੋ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਸਭ ਤੋਂ ਵੱਡੀ ਗੱਲ ਇਹ ਆ ਵੀ ਰੇਤਾ ਦੀ ਤੇ ਵੇਖੋ ਕਿਹਨੂੰ ਨੀ ਪਤਾ ਰੇਤਾ ਦੀ ਸਮਗਲਿੰਗ ਹੁੰਦੀ ਆ ਜੀ, ਇਹ ਕੋਈ ਸ਼ੱਕ ਵਾਲੀ ਗੱਲ ਨੀ ਵੀ ਰੇਤਾ ਜਿਹੜੀ ਆ ਉਹ ਨਜਾਇਜ਼ ਕੱਢੀ ਜਾ ਰਹੀ ਆ, ਬੰਦਰੀ ਆ ਰਹੀ ਆ, ਕਿਹਨੂੰ ਨੀ ਪਤਾ ਜੀ। ਲੇਕਿਨ ED ਤਾਂ ਸੁੱਤੀ ਨਹੀਂ ਸੀਗੀ, ਲੇਕਿਨ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਵੀ ED ਦੇ ਪਹਿਲੇ ਰੇਡ ਨਹੀਂ ਹੈਗੇ ਜੀ। ਜਦੋਂ ਪੱਛਮੀ ਬੰਗਾਲ ਦੇ ਵਿੱਚ ਚੋਣਾਂ ਸੀ, ਬਕਾਇਦਾ ਤੌਰ ਤੇ ਅਭਿਸ਼ੇਕ ਬੈਨਰਜੀ ਦਾ ਇੰਦਰਾ ਬੀਬੀ ਮਮਤਾ ਦਾ ਭਤੀਜਾ ਉਹਦੇ ਤੇ ਵੀ ਘਰ ਤੇ ਰੇਡ ਹੋਏ ਸੀ ਜੀ। ਮਹਾਰਾਸ਼ਟਰ ਵਿੱਚ ਚੋਣਾਂ ਸੀ ਉਦੋਂ ਸਰਦ ਪਵਾਰ ਦੇ ਘਰ ਤੇ ਵੀ ਉਹਦੇ ਰਿਸ਼ਤੇਦਾਰਾਂ ਦੇ ਰੇਡ ਕੀਤੇ ਗਏ। ਤਾਮਿਲਨਾਡੂ ਜਦੋਂ ਚੋਣਾਂ ਸੀ, ਬਕਾਇਦਾ ਤੌਰ ਤੇ ਕਨੀ ਮੋਦੀ ਜਿਹੜੀ ਉੱਥੋਂ ਦੀ ਮੁੱਖ ਮੰਤਰੀ ਦੀ ਬੇਟੀ ਸੀ ਕਿਸੇ ਵੇਲੇ ਉਹਦੇ ਤੇ ਵੀ ਉਹਦੇ ਤੇ ਵੀ IT ਦਾ ਰੇਡ ਕੀਤਾ ਗਿਆ। ਕਰਨਾਟਕਾ ਦੇ ਵਿੱਚ ਵੀ ਵਿਰੋਧੀਆਂ ਤੇ ਇਸੇ ਤਰ੍ਹਾਂ ਰੇਡ ਕੀਤੇ ਗਏ ਸੀ ਵੀ ਇਹ ਸਾਡੀ ਗੱਲ ਮੰਨਣ ਅਸੀਂ ਕਿਉਂ ਨੀ ਮੰਨਦੇ। ਤੁਹਾਨੂੰ ਪਤਾ ਹੋਇਆ ਜਦੋਂ ਬਕਾਇਦਾ ਤੌਰ ਤੇ ਇੱਕ ਇਲੈਕਸ਼ਨ ਹੋਣੀ ਸੀ ਗੁਜਰਾਤ ਦੇ ਵਿੱਚ ਤੇ ਸ਼ਾਹ ਨੇ ਬਣਨਾ ਸੀ ਰਾਜ ਸਭਾ ਮੈਂਬਰ, ਉਦੋਂ ਕਾਂਗਰਸ ਨੇ ਆਪਣੇ ਬੰਦੇ ਚੁੱਕ ਕੇ ਤੇ ਕਿਸੇ ਰਿਜ਼ੋਰਟ ਚ ਲੈ ਗਏ ਸੀ ਤੇ ਉੱਥੇ ED ਗਈ ਸੀ, ਉੱਥੇ ਕਾਂਗਰਸ ਸਰਕਾਰ ਸੀ, ਦੂਜਿਆਂ ਦੀ ED ਗਈ ਸੀ ਤੇ ਉਸ ਰਿਜ਼ੋਰਟ ਜਾ ਕੇ ਇੱਕ ਇੱਕ ਬੰਦੇ ਨੂੰ ਕਿਹਾ ਵੀ ਗੱਲ ਕਰਕੇ ਵੋਟ ਪਾਉਣੀ ਕਿ ਸ਼ਾਹ ਨੂੰ ਪਾਉਣੀ। ਇਹ ਜਿਹੜੀ ਦੁਰਵਰਤੋਂ ਕੀਤੀ ਜਾ ਰਹੀ ਸੱਤਾ ਦੀ, ਮੈਂ ਸੋਚਦਾ ਵੀ ਇਹਦੇ ਕੋਈ ਸਿੱਟੇ ਆਉਣ ਵਾਲੇ ਸਮੇਂ ਚੰਗੇ ਨਿਕਲਣਗੇ, ਇਹ ਸਿਵਲ ਵਾਰ ਦਾ ਜਿਹੜਾ ਮੁੱਢ ਬੰਨੇਗੀ ਜੀ, ਇਹ ਨਹੀਂ ਹੋਣਾ ਚਾਹੀਦਾ। ਹੁਣ ਚੰਨੀ ਸਾਹਿਬ ਨੇ ਕਹਿਤਾ ਜੀ ਕੋਈ ਨੀ ਤੁਸੀਂ ਜਿੰਨੇ ਮਰਜ਼ੀ ਰੇਡ ਕਰੋ ਅਸੀਂ ਇੱਥੇ ਖੜੇ ਉੱਥੋਂ ਪਿੱਛੇ ਹਟਣ ਵਾਲੇ ਨਹੀਂ ਜੀ, ਲੇਕਿਨ ਕਾਰਨ ਸਿਰਫ ਉਹਦਾ ਸੋਨੂੰ ਸੂਦ ਨੇ ਜਿਹੜੀ ਵੀਡੀਓ ਪਾਈ ਆ ਤੇ ਉਹਦੇ ਤੇ ਸਿੱਧੂ ਸਾਹਿਬ ਨੇ ਟਿੱਪਣੀ ਕਰਤੀ ਆ। ਅੱਛਾ ਜੀ, ਉਹਨਾਂ ਨੇ ਫਿਰ ਅੱਖਾਂ ਵਿਖਾਤੀਆਂ
उन्हें क्या जी रहा रोड मैप तुहानू मैं दे रहा उस रोड मैप दा तो गल करो जे नहीं करदे ते मैं तुहाडे लारियां दा सरकार बनण दा सहमत नहीं हैगा जी मैं तुहाडा कोई सहयोग नहीं करूंगा मैं भाई पहला सरकार ते बन लैंदे फिर तुसीं कर भी जो लड़ाई भी करो जो करना कर लियो बिल्कुल सियानी गल है जी अजे ते कोई गल नहीं कोई धुआं नहीं रूआं नहीं अजे ते तुसीं लटके पए विच साडे सी वोटर वाले तो सरकार बना के बैठे आम आदमी पार्टी दी अज मैं एक चैनल नैशनल चैनल से मैं पूछा जो तो मैं क्या जी मैं जी 33 जो 2014 चोणा हुई तो आम आदमी पार्टी को 33 विधानसभा हल्कों की बढ़त मिली सी जी 2017 20 रह गई जी 2019 सिर्फ 7 रह गई तुसी कित्थे सरकार बना के बैठे उन्होंने जी वो एंकर कहता नहीं जी इस बार तो थोड़ी जी सिचुएशन बदल गई मैं क्या कोई नहीं लग जाएगा पता जी ਉਹਦੀ ਤੇ ਕੋਈ ਗੱਲ ਨੀ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਉਹ ਤੇ ਸਰਕਾਰ ਬਣਾ ਕੇ ਬੈਠੇ ਨੇ ਤੇ ਤੁਸੀਂ ਪਹਿਲਾਂ ਲੜੀ ਜਾਂਦੇ ਬਿਨਾਂ ਸਰਕਾਰ ਤੋਂ ਹੀ ਜੀ ਇਹ ਤੇ ਗੱਲ ਕਨਫਰਮ ਹੋ ਗਈ ਹੁਣ ਜੀ ਮੇਰੇ ਖਿਆਲ ਕਿ ਚੰਨੀ ਨੂੰ ਉਹਨਾਂ ਨੇ ਬਤੌਰੇ ਮੁੱਖ ਮੰਤਰੀ ਪੇਸ਼ ਕਰ ਦੇਣਾ ਕਿਉਂਕਿ ਤਿੰਨ ਬੰਦੇ ਰੱਖੀ ਤੇ ਉਹਨਾਂ ਨੇ ਇੱਕ ਸੁਨੀਲ ਜਾਖੜ ਕਿਹਾ ਸੀ ਇੱਕ ਨਵਜੋਤ ਸਿੱਧੂ ਕਿਹਾ ਸੀ ਇੱਕ ਚੰਨੀ ਕਿਹਾ ਸੀ ਵੀ ਤਿੰਨਾਂ ਦੀ ਕਮਾਨ ਥੱਲੇ ਚੋਣ ਲੜੀ ਜਾਊਗੀ ਜੀ ਲੇਕਿਨ ਉਹਦੇ ਵਿੱਚ ਸੁਨੀਲ ਜਾਖੜ ਤਾਂ ਆਪਣੇ ਵੀ ਬਾਹਰ ਹੋ ਗਏ ਜਦੋਂ ਉਹਨਾਂ ਨੇ ਆਪਣੀ ਟਿਕਟ ਆਪਣੇ ਪੰਡੀਤੇ ਸੰਦੀਪ ਜਾਖੜ ਨੂੰ ਦਿੱਤੀ ਭਾਈ ਤੂੰ ਚੋਣ ਲੜ ਲਾ ਹੁਣ ਰਹਿ ਗਏ ਦੋ ਬੰਦੇ ਹੁਣ ਸਿੱਧੂ ਤੇ ਕਹਿੰਦਾ ਮੈਨੂੰ ਫਟਾਫਟ ਅਨਾਊਂਸ ਕਰ ਫਟਾਫਟ ਅਨਾਊਂਸ ਕਰ ਤੇ ਮੈਂ ਮੁੱਖ ਮੰਤਰੀ ਬਣਨਾ ਮੈਂ ਸੋਨੂੰ ਸੂਦ ਨੇ ਇਹੀ ਗੱਲ ਕਹੀ ਹੈ ਕਿ ਜਿਹੜਾ ਬੰਦਾ ਬਦੋ ਬਦੀ ਮੁੱਖ ਮੰਤਰੀ ਬਣੇ ਉਹ ਲੋਕਾਂ ਦਾ ਸਾਥ ਨਹੀਂ ਲੈ ਸਕਦਾ ਲੋਕ ਫੜ ਕੇ ਬਣ ਉਹ ਹੀ ਅਸੀਂ ਮੁੱਖ ਮੰਤਰੀ ਬਣੇਗਾ ਜੀ ਇਹਦੇ ਕਰਕੇ ਸਿੱਧੂ ਨੇ ਫਿਰ ਅੱਖਾਂ ਖੋਈ ਸ਼ੁਰੂ ਕਰਤੀ ਅੱਜ ਫਿਰ ਆਪਣੀ ਪਾਰਟੀ ਨੂੰ ਪੈ ਗਿਆ ਲੇਕਿਨ ਸਿੱਧੂ ਨੂੰ ਇਹ ਨੀ ਪਤਾ ਵੀ ਜਿਹੜੇ ਸਰਵੇ ਦੇ ਨਵੀਆਂ ਰਿਪੋਰਟਾਂ ਆ ਰਹੀਆਂ ਉਹਦੇ ਵਿੱਚ ਸਿੱਧੂ ਜੀ ਤੁਹਾਡਾ ਕੀ ਬਹੁਤਾ ਜ਼ਿਆਦਾ ਜਿਹੜਾ ਵਾ ਉਹ ਤੁਹਾਡੀ ਬਹੁਤੀ ਬੁੱਧੀ ਨਹੀਂ ਆ ਰਿਹਾ ਲੋਕਾਂ ਦੇ ਵਿੱਚ ਜਿੱਦਾਂ ਵੀ ਤੁਸੀਂ ਹੈਗੇ ਜੇ ਪਾਪੂਲਰ ਹੈਗੇ ਹੋ ਜਿਹੜਾ ਜਿਹੜੇ ਨਵੇਂ ਸਰਵੇ ਆ ਰਹੇ ਕੁਛ ਬੁਰੀ ਤਰ੍ਹਾਂ ਦੇ ਆ ਰਹੇ ਜੀ ਇਸੇ ਕਰਕੇ ਉਹਦੇ ਵਿੱਚ ਮੈਂ ਸੋਚਦਾ ਵੀ 30% ਦੇ ਵਿੱਚ 33% ਜੀ ਨਵ ਭਾਰਤ ਟਾਈਮ ਦੇ ਮੁਤਾਬਕ ਜਿਹੜਾ ਇਹਨਾਂ ਨੇ ਸਰਵੇ ਕੀਤਾ ਨਵ ਤੇ ਭਾਰਤ ਉਹਦੇ ਚਰਨਜੀਤ ਸਿੰਘ ਨੂੰ 33.52% ਕੈਪਟਨ ਅਮਰਿੰਦਰ ਸਿੰਘ ਨੂੰ 2.21% ਜੀ ਸੁਖਬੀਰ ਬਾਦਲ ਨੂੰ 10.32% ਭਗਵੰਤ ਮਾਨ ਨੂੰ 27.31% ਜੀ ਨਵਜੋਤ ਸਿੱਧੂ ਨੂੰ 4.11% ਅੱਛਾ ਜੀ ਅਰਵਿੰਦ ਕੇਜਰੀਵਾਲ 17.21% ਅਦਰ ਜਿਹੜੇ 6.32% ਜੀ ਤੇ ਸਿੱਧੂ ਸਾਹਿਬ ਜਿੰਨੇ ਵੀ ਹੁਣ ਤੱਕ ਸਰਵੇ ਆਏ ਉਹ ਤੁਹਾਡੇ ਹੱਥ ਚ ਵੀ ਅਜ ਤੱਕ ਆਏ ਅਸੀਂ ਸਰਵੇ ਦੀ ਗੱਲ ਨੀ ਕਰਦੇ ਸੀ ਲੇਕਿਨ ਜਿਹੜੀ ਤੁਹਾਡੀ ਕੰਮ ਕਰਨ ਦੀ ਤਰੀਕਾ ਵਾ ਜੀ ਜਿਹੜਾ ਮੈਂ ਕਰ ਰਿਹਾ ਵੇਖੋ ਨਾ ਸਿੱਧੂ ਸਾਹਿਬ ਮਜੀਠੀਆ ਸਾਹਿਬ ਕਿੰਨੀ ਵਾਰੀ ਕਹਿੰਦੇ ਮੈਂ ਤੇ ਬੱਕਰੀ ਕਰਦੀ ਹੁੰਦੀ ਆ ਜੀ ਉਹਨਾਂ ਕਈ ਲੰਕਰ ਲਾਏ ਇਹਨਾਂ ਨੇ ਮੈਂ ਦੇ ਉੱਤੇ ਇਸੇ ਕਰਕੇ ਸਿੱਧੂ ਸਾਹਿਬ ਇਹ ਲੋਕ ਰਾਜ ਆ ਲੋਕ ਰਾਜ ਦੇ ਵਿੱਚ ਲੋਕਾਂ ਦੇ ਹਾਣੀ ਹੋ ਕੇ ਤੁਰੋਗੇ ਤੇ ਕਾਮਯਾਬ ਹੋ ਜਾਓਗੇ ਬਿਲਕੁਲ ਜੇ ਲੋਕਾਂ ਦੇ ਹਾਣੀ ਨਹੀਂ ਹੋਗੇ ਆਪਣੀ ਗੱਲ ਠੋਸਣ ਦੀ ਗੱਲ ਕਰੋਗੇ ਤੇ ਲੋਕ ਦੂਰ ਚਲ ਜਾਣਗੇ ਤੇ ਆਪ ਧਲੰਬ ਕੇ ਫਿਰ ਡਿੱਗੋਗੇ ਤੁਸੀਂ ਜੀ ਹੁਣ ਧਰਮ ਪੰਜਾਬ ਚ ਹੁਣ ਉਹਨਾਂ ਦਾ ਡੇਗਦੇ ਨੇ ਰੌਲਾ ਤਾਂ ਆਹੀ ਆ ਨਾ ਜੀ ਜੀ ਪੰਜਾਬ ਦੇ ਤੇ ਗੱਲ ਇਹ ਹੋ ਜਾਂਦੀ ਹੈ ਘਰ ਇੱਕ ਦੇ ਝੰਡੇ ਦੋ ਵੀ ਹੋਈ ਜਾਂਦੇ ਆ ਬੱਸ ਦੀ ਟਿਕਟ ਲੈ ਕੇ ਬੱਸ ਤੋਂ ਉਤਰੀ ਜਾਂਦੇ ਨੇ ਹੈ ਜੀ ਬੜਾ ਪਤਾ ਨਹੀਂ ਕੀ ਕੁਛ ਹੋਈ ਜਾਂਦਾ ਜੀ ਦੇਖੋ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਸਰਦਾਰ ਫਤਿਹ ਜੰਗ ਸਿੰਘ ਬਾਜਵਾ ਜੀ ਦੋਵੇਂ ਸਕੇ ਭਰਾ ਤੇ ਇੱਕ ਵੱਡੇ ਸਾਰੇ ਮਹੱਲ ਚ ਰਹਿੰਦੇ ਨੇ ਅੱਛਾ ਇੱਕੋ ਘਰ ਚ ਹੀ ਰਹਿੰਦੇ ਅੱਛਾ ਹਾਂਜੀ ਇੱਕ ਵਾਰ ਇੱਕ ਪਾਸੇ ਝੰਡਾ ਝੂਲਦਾ ਵੈਸਲੇ ਭਾਜਵਾ ਤੇ ਇੱਕ ਪਾਸੇ ਝੂਲਦਾ ਤਿਰੰਗਾ ਅੱਛਾ ਜੀ ਨਿਕਾਲ ਇਹਨਾਂ ਇਹ ਖਾਨਦਾਨੀ ਸਰਦਾਰ ਨੇ ਇਹਨਾਂ ਦੇ ਫਾਦਰ ਸਰਦਾਰ ਸਤਨਾਮ ਸਿੰਘ ਜੀ ਬਾਜਵਾ ਜਿਹਨਾਂ ਵੇਲਿਆਂ ਦੇ ਵਿੱਚ ਕਿਸੇ ਕੋਲ ਦਨਾਲੀ ਨਹੀਂ ਹੁੰਦੀ ਸੀ ਉਹਨਾਂ ਵੇਲਿਆਂ ਦੇ ਵਿੱਚ ਇਹ ਜਿਹੜੀਆਂ ਸੀ ਆਪਣੀਆਂ ਜਿਹੜੀਆਂ ਸਟੇਰਗਨ ਵਾਲੀ ਫਿਰਦੇ ਹੁੰਦੇ ਸੀ ਕਾਫੀ ਟੌਰ ਸੀ ਇਲਾਕੇ ਦੇ ਵਿੱਚ ਜੀ ਇਹਨਾਂ ਦੇ ਇੱਕ ਚਾਚਾ ਜੀ ਸੀ ਉਹ ਬਕਾਇਦਾ ਤੌਰ ਤੇ ਐਕਸ਼ਨ ਸੀ ਇੱਥੇ ਆਪਣੇ ਕਹਿੰਦਾ ਡੈਮ ਰਣਜੀਤ ਸਿੰਘ ਡੈਮ ਉੱਥੇ ਸੀਗੇ ਜੀ ਉਹ ਜਦੋਂ ਚੱਲਦੇ ਸੀਗੇ ਤਨਖਾਹ ਦੀ ਤੇ ਗੱਲ ਹੀ ਕੋਈ ਨੀ ਸੀ ਇੱਕ ਗੱਡੀ ਅੱਗੇ ਚੱਲਦੀ ਕਿ ਪਿੱਛੇ ਚੱਲਦੀ ਗੱਡੀ ਦੇ ਵਿਚਾਲੇ ਇਨਵੈਸਟਰ ਦੇ ਆਪਣੇ ਵਿੱਚ ਚੱਲਦੀ ਸੀ ਪਤਾ ਲੱਗਦਾ ਸੀ ਵੀ ਐਕਸ਼ਨ ਬਾਜਵਾ ਸਾਹਿਬ ਮੂਵ ਕਰ ਰਹੇ ਨੇ ਜੀ ਉਹ ਸਿਰਫ ਨੌਕਰੀ ਜਿਹੜੀ ਉਹ ਪੈਸੇ ਵਾਸਤੇ ਨਹੀਂ ਸਿਰਫ ਸ਼ਾਨੋ ਸ਼ੌਕਤ ਵਾਸਤੇ ਕਰ ਰਹੇ ਸੀ ਇਸ ਕਰਕੇ ਇਹ ਪਿਛਲੇ ਜਿਹੜੇ ਗੰਢੇ ਹੋਏ ਸਰਦਾਰਾਂ ਦਾ ਭਾਗਿਆ ਵਾ ਤੇ ਲੇਕਿਨ ਪਹਿਲੀ ਵਾਰੀ ਵੇਖਿਆ ਵੀ ਇੱਕੇ ਘਰ ਦੇ ਉੱਤੇ ਦੋ ਝੰਡੀਆਂ ਲੱਗੀਆਂ ਇੱਕ ਕਾਂਗਰਸ ਦੀ ਲੱਗੀ ਹੈ ਤੇ ਇੱਕ ਬਕਾਇਦਾ ਤੌਰ ਤੇ ਭਾਜਪਾ ਦੀ ਲੱਗੀ ਜੀ
ਉਹ ਕਹਿੰਦਾ ਤੁਸੀਂ ਮੇਰੇ ਵੱਲੋਂ ਆਏ, ਉਹ ਕਹਿੰਦਾ ਤੁਸੀਂ ਮੇਰੇ ਵੱਲੋਂ ਆਏ। ਚੰਗੀ ਗੱਲ ਆ ਕੋਈ ਸਾਂਝਾ ਰਿਸ਼ਤੇਦਾਰ ਪੈ, ਕਿਉਂਕਿ ਭੈਣ ਭਰਾ ਪਾ ਕੇ ਇਹਨੇ ਸਮਝੌਤਾ ਕਰਾ ਦੇ, ਭਾਈ ਤੂੰ ਲੜ ਲਾ, ਇਹ ਲੜਨਾ ਤੇ ਮੈਂ ਦੂਜੀ ਲੜ ਲਊ। ਜੇ ਕਿਤੇ ਵੱਡੇ ਬਾਜਵਾ ਸਾਹਿਬ ਪ੍ਰਤਾਪ ਸਿੰਘ ਬਾਜਵਾ ਜਿੱਦ ਨਾ ਕਰਦੇ ਵੀ ਮੈਂ ਇਹ ਚੋਣ ਲੜਨੀ ਹੈ, ਤੇ ਉਹਨਾਂ ਨੂੰ ਐਤਕੀ ਪਾਰਲੀਮੈਂਟ ਚੋਣ ਉੱਥੋਂ ਮਿਲ ਜਾਣੀ ਸੀ, ਬੜੇ ਆਰਾਮ ਨਾਲ ਮਿਲ ਜਾਣੀ। ਲੇਕਿਨ ਉਹਨਾਂ ਕਿਹਾ ਨਹੀਂ, ਮੈਂ ਇੱਥੇ ਐਮ ਐਲ ਏ ਬਣ ਕੇ ਮੰਤਰੀ ਬਣੂਗਾ, ਉੱਥੇ ਕੀ ਆ, ਉੱਥੇ ਕੁਛ ਨੀ ਹੈਗਾ। ਇਸ ਕਰਕੇ ਇੱਕ ਘਰ ਦੇ ਉੱਤੇ ਦੋ ਚੰਡੀਆਂ ਘਰ, ਇੱਕ ਤੇ ਝੰਡੇ ਦੋ, ਉਹ ਲੋਕਾਂ ਦੀ ਚਰਚਾ ਦਾ ਵਿਸ਼ਾ ਬਣੇ। ਲੋਕ ਫੋਟੋਆਂ ਲਾ ਕੇ ਉਹਦੀਆਂ ਜਿਹੜੀਆਂ ਵਾ ਪਾ ਰਹੇ ਨੇ ਵੱਖ ਵੱਖ ਗਰੁੱਪਾਂ ਦੇ ਵਿੱਚ, ਵੀ ਆਹ ਵੇਖੋ ਜੀ ਇਹ ਭਰਾ ਕਿਸੇ ਵੇਲੇ ਸੂਈ ਨੀ ਛਲਾਂਗੇ, ਜਿਹਦੇ ਵਿੱਚੋਂ ਦੀ ਹਵਾ ਨੀ ਛਲਾਂਗੇ, ਅੱਜ ਕਿੱਥੇ ਖੜੇ ਦੋਵੇਂ ਜਣੇ। ਪਰ ਗੱਲ ਵਾਕਿਆ ਸਿਆਣੀ ਹੈ, ਇਹ ਤਾਂ ਜੇਕਰ ਇਤਿਹਾਸ ਪੁਰਾਣਾ ਪੜ੍ਹਦੀ ਹੈ, ਗੱਦੀ ਪਿੱਛੇ ਤਾਂ ਪੁੱਤ ਪਿਓ ਨੂੰ ਮਾਰ ਦਿੰਦੇ ਸੀ। ਖੁਰਕ ਢੂਈ ਤੇ ਜਿੰਨੀ ਮਰਜ਼ੀ ਕਰਵਾ ਲਓ ਕਿਸੇ ਤੋਂ, ਜਿੰਨੀ ਦੇਰ ਆਪ ਨੀ ਰਗੜਦੇ ਨਾ, ਉਨੀ ਦੇਰ ਨੀ ਨਜ਼ਾਰਾ ਵੱਜਦਾ। ਬਿਲਕੁਲ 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 ਤੁਹਾਡੀ ਗੱਲ ਠੀਕ ਹੈ, ਹਾਂਜੀ ਬਿਲਕੁਲ ਠੀਕ ਹੈ ਜੀ। ਹਾਂ ਤੇ ਹੁਣ ਗੱਲ ਕਰ ਲਈਏ ਸਰਵਣ ਸਿੰਘ ਫਲੌਰ ਹੋਰਾਂ ਦੀ ਵੀ ਨਾਲ ਦੀ ਨਾਲ। ਉਹਨਾਂ ਨੇ ਪਹਿਲਾਂ ਅਕਾਲੀ ਦਲ ਤੋਂ ਵਿਚਾਰੇ ਕਾਂਗਰਸ ਗਏ, ਜਿਹਦੇ ਕੰਮ ਕਰਕੇ ਜਿਹੜੇ ਨਸ਼ੇ ਦੇ ਕਰਕੇ ਉਹਨਾਂ ਨੂੰ ਕੱਢਿਆ, ਉਹ ਤਾਂ ਮਸਲਾ ਉੱਥੇ ਦੀ ਉੱਥੇ ਖੜਾ। ਜਿਨ੍ਹਾਂ ਦੇ ਵੱਡੇ ਨਾਂ ਆਏ ਸੀ ਉਹ ਜੇਤੂ ਕੀ ਕਹਿੰਦੇ ਆ ਉਹ ਕੱਢ ਰਹੇ ਨੇ, ਜਲੂਸ ਕੱਢ ਰਹੇ ਆ, ਇਹਨਾਂ ਨੂੰ ਵਿਚਾਰੇ ਕਾਂਗਰਸ ਹੋ ਗਏ, ਕਾਂਗਰਸ 'ਚ ਵੀ ਨਹੀਂ ਦਾਲ ਗਲੀ ਤਾਂ ਕਹਿੰਦੇ ਹੁਣ ਹੈ, ਅਕਾਲੀ ਦਲ ਪੁਰਾਣੇ 'ਚ ਹੀ ਜਾ ਵੜ ਗਏ, ਪਰ ਹੈ ਨਾਲ ਸੰਯੁਕਤ ਜੁੜ ਗਿਆ ਜੀ। ਇਹ ਬਕਾਇਦਾ ਤੇ ਸਰਵਣ ਸਿੰਘ ਫਲੌਰ ਨੇ ਜਦੋਂ ਇਲੈਕਸ਼ਨ ਲੜੀ ਆ ਜੀ, ਇਹ ਨੌਕਰੀ ਛੱਡ ਕੇ ਲੜੀ। ਅੱਛਾ ਜੀ, ਜਦੋਂ ਨੌਕਰੀ ਛੱਡੀ ਆ ਇਹਨਾਂ ਨੂੰ, ਬਕਾਇਦਾ ਅਕਾਲੀ ਦਲ ਨੇ ਕਿਹਾ ਵੀ ਟਿਕਟ ਦੇ ਦੀ ਹੈ, ਤੇ ਉਹਨਾਂ ਵੇਲਿਆਂ ਦੇ ਵਿੱਚ ਅਕਾਲੀ ਦਲ ਦਾ ਕੋਈ ਦਬਦਬਾ ਕੋਈ ਗੱਲ ਵੀ ਕੋਈ ਵਰਕਰ ਨਹੀਂ ਸੀ ਇਸ ਇਲਾਕੇ ਦੇ ਵਿੱਚ, ਸਿਰਫ ਲੋਕ ਕਾਂਗਰਸ ਨੂੰ ਜਾਣਦੇ ਸੀ, ਕਾਂਗਰਸ ਪਾਰਟੀ ਹੈਗੀ ਹੈ। ਪਹਿਲੇ ਵਰਕਰ ਸੀ, ਪਹਿਲੇ ਆਗੂ ਸੀ ਜਿਹੜੇ ਸਰਵਣ ਸਿੰਘ ਫਲੌਰ ਜਿਹੜੇ ਸੀ, ਜਿਹਨਾਂ ਕਿ ਮਿਹਨਤ ਕੀਤੀ, ਮਿਹਨਤ ਕਰਕੇ ਬਕਾਇਦਾ ਤੌਰ ਤੇ ਉਹ ਅਕਾਲੀ ਦਲ ਦੇ MLA ਬਣੇ ਜੀ। ਲੋਕਾਂ ਨੇ ਵੋਟਾਂ ਪਾਈਆਂ ਸੀ ਵੀ ਪੜ੍ਹਿਆ ਲਿਖਿਆ ਮੁੰਡਾ ਵਾ, ਇਹ ਚੰਗੇ ਕੰਮ ਕਰੂਗਾ। ਚਲੋ ਸ਼ਰੀਫ ਬੰਦਾ ਸੀ, ਜਿੰਨਾ ਕੋ ਕੁਛ ਕਰਨਾ ਸੀ ਕੀਤਾ ਸੀਗਾ। ਜਦੋਂ ਭੋਲੇ ਵਾਲਾ ਰੌਲਾ ਪੈਂਦਾ ਵਾ ਜੀ, ਜਗਦੀਸ਼ ਭੋਲੇ ਦੇ 600 ਕਰੋੜ ਦੇ ਜੋ ਡਰੱਗ ਮਾਫੀ ਦਾ ਰੌਲਾ ਪੈਂਦਾ ਵਾ, ਉਹਦੇ ਵਿੱਚ ਬਕਾਇਦਾ ਤੌਰ ਤੇ ਇਹਨਾਂ ਦੇ ਬੇਟੇ ਦਾ ਨਾਂ ਆਉਂਦਾ ਦਮਨਦੀਪ ਸਿੰਘ ਦਾ। ਅੱਛਾ ਜੀ, ਤੇ ਇਹ ਮੰਤਰੀ ਹੁੰਦੇ ਆ ਤੇ ਬਕਾਇਦਾ ਤੌਰ ਤੇ ਬਾਦਲ ਸਾਹਿਬ ਇਹਨਾਂ ਕੋਲੋਂ ਅਸਤੀਫਾ ਲੈ ਦਿੰਦੇ ਕਿ ਤੁਸੀਂ ਅਸਤੀਫਾ ਦਿਓ ਵੀ ਤੇਰੇ ਮੁੰਡੇ ਦਾ ਨਾਂ ਬੋਲਦਾ, ਉਹਦੇ ਉਸ ਮੁੰਡੇ ਤੇ ਕੋਈ ਦੋਸ਼ ਸਾਬਤ ਵੀ ਨਹੀਂ ਹੋਇਆ। ਉਹ ਜੇ ED ਦੀ ਬੁਲਾਇਆ ਚੱਲੇ ਗਿਆ, ਜਿਹਨੇ ਬੁਲਾਇਆ ਜਾ ਕੇ ਕਰਿਆ, ਉਹਨੇ ਕੁਛ ਸਾਬਤ ਨਹੀਂ ਹੋਇਆ ਜੀ। ਲੇਕਿਨ ਬਾਦਲ ਸਾਹਿਬ ਨੇ ਉਹਨੂੰ ਬਕਾਇਦਾ ਤੌਰ ਤੇ ਮੁੜ ਕੇ ਵਾਪਸ ਮੰਤਰੀਸ਼ਿਪ ਤੇ ਨਹੀਂ ਲਿਆ, ਲਿਆ ਹੀ ਨਹੀਂ ਹੈ, ਬਿਲਕੁਲ ਘਰੇ ਹੀ ਬਤਾ। ਤੇ ਜਦੋਂ ਸੁਖਬੀਰ ਮਜੀਠੀ ਦਾ ਬਕਾਇਦਾ ਤੌਰ ਤੇ ਕਚਹਿਰੀ ਚ ਖਲੋ ਕੇ ਨਾਂ ਲਿਆ ਸੀ ਭੋਲੇ ਨੇ, ਤੇ ਉਹਨੂੰ ਕੁਛ ਨੀ ਕਿਹਾ ਸੀ, ਫਿਰ ਘਰ ਦਾ ਪੁੱਤ ਸੀ ਨਾ। ਬਿਲਕੁਲ ਬਿਲਕੁਲ, ਤੁਹਾਨੂੰ ਪਤਾ ਹੋਏਗਾ ਗੁਲਜਾਰ ਸਿੰਘ ਰਣੀਕੇ ਤੇ ਇਹ ਦੋ ਮਿਨਿਸਟਰ ਹੁੰਦੇ ਸੀਗੇ ਜਿਹੜੇ ਬਾਦਲ ਸਰਕਾਰ ਦੇ ਵਿੱਚ ਜੀ, ਦੋਵੇਂ ਦਲਿਤ ਸੀਗੇ। ਤੇ ਗੁਲਜਾਰ ਸਿੰਘ ਰਣੀਕੇ ਦੇ ਮੁੰਡੇ ਜਿਹੜਾ PA ਸੀ, ਉਹਦੇ ਵੱਲੋਂ ਜਿਹੜੀ ਸੀ ਆ ਪੋਸਟ ਮੈਟ੍ਰਿਕ ਫੰਡ ਦੇ ਵਿੱਚ ਹੇਰਾਫੇਰੀ ਕਰ ਲਈ ਸੀ, ਜਿਵੇਂ ਹੁਣ ਇਹਦਾ ਨਾਂ ਬੋਲਦਾ ਸੀ ਆਪਣੇ, ਹਾਂ ਨਾਭੇ ਗੋਲਾ ਲੈਦਾ, ਉਹਦੇ ਕਰਕੇ ਜਿਹੜਾ ਸੀ ਉਦੋਂ ਗੁਲਜਾਰ ਸਿੰਘ ਰਣੀ ਕੋਲ ਕੋਈ ਇਸਤੀਫ ਲੈ ਲਿਆ ਸੀ, ਤੇ ਉਹ ਸਾਲ ਭਰ ਜਿਹੜਾ ਸੀ ਉਹ ਡੱਕੇ ਡੋਲੇ ਖਾਂਦਾ ਰਿਹਾ ਸੀ ਜੀ। ਸਾਲ ਬਾਅਦ ਬਾਦਲ ਸਾਹਿਬ ਨੇ ਬੜੀ ਮੁਸ਼ਕਲਾਂ ਨੂੰ ਜਿਹੜਾ ਸੀ ਆਪ ਦੁਬਾਰਾ ਮੰਤਰੀ ਦੀ ਸੋਚ ਚੁਕਾਈ ਸੀਗੀ, ਤੇ ਸਰਵਣ ਸਿੰਘ ਫਲੌਰ ਨੂੰ ਕਿ ਪੁੱਛਿਆ ਹੀ ਨੀ ਕਿਸੇ ਨੇ, ਆ ਵਿਚਾਰਾ ਫਲੌਰ ਫਲੋਰ ਫਰੋਲ ਕੇ ਰੱਖਤਾ, ਰੋਲ ਕੇ ਰੱਖਤਾ। ਬਿਲਕੁਲ, ਸਰਵਣ ਸਿੰਘ ਫਲੌਰ ਜਿਹਨੇ ਬਕਾਇਦਾ ਤੌਰ ਤੇ ਉੱਥੇ ਨੀਂਹ ਰੱਖੀ ਸੀ ਅਕਾਲੀ ਦਲ ਦੀ ਦੁਆਬੇ ਦੇ ਵਿੱਚ ਜਾ ਕੇ, ਪਹਿਲੀ ਵਾਰੀ ਉਹ ਸੀਟ ਤੋਂ ਅਕਾਲੀ ਜਿੱਤਿਆ ਸੀ, ਸਿਰਫ ਇਸ ਕਰਕੇ ਵੀ ਲੋਕਾਂ ਕਿਹਾ ਪੜ੍ਹਿਆ ਲਿਖਿਆ ਮੁੰਡਿਆਂ ਨੂੰ ਜਿਤਾ ਦਿਓ ਕੋਈ ਚੰਗਾ ਕੰਮ ਕਰੂਗਾ। ਹੁਣ ਉਹ ਚਲੇ ਗਿਆ ਕਾਂਗਰਸ ਦੇ ਵਿੱਚ ਜੀ, ਕਾਂਗਰਸ ਵਾਲੇ ਵੀ ਲਾਰੇ ਲੱਪੇ ਲਾਏ, ਸਵਾਰਿਆ ਕੁਛ ਟਿਕਟ ਨੀ ਦਿੱਤੀ, ਤੇ ਉਹਨੇ ਸੋਚਿਆ ਹੁਣ ਜਾਣਾ ਕਿੱਥੇ ਆ, ਉਹਨੇ ਜਾ ਕੇ ਅਖੀਰ ਤੇ ਹੁਣ ਜਾ ਕੇ ਕਾਂਗਰਸ ਨੂੰ ਜਿਹੜਾ ਸੀ ਬਦਾਵਾ ਦੇ ਕੇ, ਤੇ ਬਕਾਇਦਾ ਤੌਰ ਤੇ ਢੀਂਡਸਾ ਸਾਹਿਬ ਚੰਨੀ ਲੱਗ ਗਿਆ, ਤੇ ਸੰਯੁਕਤ ਅਕਾਲੀ ਦਲ ਦਾ ਮੈਂਬਰ ਬਣ ਗਿਆ। ਟਿਕਟ ਵੀ ਮਿਲ ਜਾਏਗੀ, ਇਲੈਕਸ਼ਨ ਲੜੇਗਾ, ਜਿੱਤਣਾ ਨਾ ਜਿੱਤਣਾ ਉਹ ਬਾਅਦ ਦੀ ਗੱਲ ਆ, ਲੇਕਿਨ ਜਿਹਨਾਂ ਨੂੰ ਸਿਆਸਤ ਦਾ ਟਿਕਟ ਲੜਨ ਦਾ ਸੱਤਾ ਦਾ ਪੁਸਤਾ ਇਹਨਾਂ ਜੀ, ਉਹ ਬਾਹਰ ਰਹਿ ਨੀ ਸਕਦੇ। ਇਸ ਕਰਕੇ ਸਰਵਣ ਸਿੰਘ ਫਲੌਰ ਨੇ ਵੀ ਆਪਣਾ ਕਾਟਾ ਬਦਲ ਲਿਆ ਵਾ, ਵੀ ਮੈਂ ਹੁਣ ਕਾਂਗਰਸੀ ਨਹੀਂ ਭਾਈ, ਮੈਂ ਤੇ ਜਿੱਥੇ ਥੁੱਤ ਰਿਹਾ ਸੀਗਾ ਸ਼ੁਰੂਆਤ ਕੀਤੀ ਸੀ ਅਕਾਲੀ ਦਲ, ਉੱਥੇ ਜਾ ਰਿਹਾ ਜੀ।
ਚਲੋ ਇਹ ਤਾਂ ਉੱਥੇ ਜਾਂਦੇ ਆ। ਵੈਸੇ ਜਿਵੇਂ ਗੱਲ ਕੀਤੀ ਮਜੀਠੀਆ ਨੂੰ, ਫੇਰ ਕੋਈ ਪੁੱਛ ਪੜਤਾਲ ਕੀਤੀ ਹੈ ਜੀ ਇਹਨੇ ਈਡੀ ਨੇ? ਬਿਲਕੁਲ ਜੀ, ਕੱਲ ਇਹਦੀ ਪੁੱਛ ਪੜਤਾਲ ਕੀਤੀ ਗਈ। ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਇਹਦੇ ਬਾਰੇ, ਤੇ ਉਹਨੂੰ ਪੁੱਛ ਪੜਤਾਲ ਕੀਤੀ, ਕੱਲ ਬੁਲਾਇਆ ਸੀ। ਪਹਿਲਾਂ ਜਦੋਂ ਬੁਲਾਇਆ ਸੀ ਉਦੋਂ 2.5 ਘੰਟੇ ਪੁੱਛ ਪੜਤਾਲ ਕੀਤੀ ਸੀ, ਕੱਲ ਸਿਰਫ 1.25 ਘੰਟਾ ਕੀਤੀ ਸੀ। ਪੁੱਛ ਪੜਤਾਲ ਚ ਫਰਕ ਆ। ਇਹ ਪੁੱਛ ਪੜਤਾਲ ਤੇ ਮੈਨੂੰ ਲੱਗਦਾ ਵੀ ਕਾਜੂ ਬਦਾਮ ਖਾ ਕੇ ਤੁਰਦਾ। ਪੁੱਛ ਪੜਤਾਲ ਕੀਤੀ ਸੀ ਉਹ ਨਰਿੰਦਰ ਸਿੰਘ ਨੇ ਉਦੋਂ, ਦਸੰਬਰ ਮੇਂ 2018 ਦੀ ਗੱਲ ਆ ਜਿਹੜੀ ਉਹਨੇ ਪੁੱਛ ਪੜਤਾਲ ਕੀਤੀ, ਉਹ ਵੇਖਣ ਵਾਲੀ ਸੀਗੀ। 14 ਦੀ ਮੇਰੀ ਗੱਲ ਇੱਥੇ ਕਰ, ਉਹ ਪੁੱਛ ਪੜਤਾਲ ਸੀ ਜਦੋਂ ਦਸੰਬਰ ਦੇ ਮਹੀਨੇ ਚ ਮਜੀਠੀਆ ਬਾਹਰ ਨਿਕਲਿਆ ਸੀ ਤੇ ਚਿਹਰੇ ਉੱਡਿਆ ਸੀਗਾ ਤੇ ਡੱਕੇ ਡੁਲੇ ਖਾਂਦਾ ਸੀ, ਕਹਿੰਦਾ ਜੀ ਪ੍ਰੈਸਰ ਮੈਨੂੰ 2 ਗਲਾਸ ਪਾਣੀ ਦੇ ਪਿਆ ਦੋ ਫਿਰ ਗੱਲ ਕਰੋ ਮੇਰੇ। ਉਹ ਜੀ ਪੁੱਛ ਪੜਤਾਲ ਇੱਥੇ ਤਾਂ ਜਦੋਂ ਤੁਸੀਂ ਆ ਕੇ ਅਗਲੇ ਨੂੰ ਕਹਿਣ ਦਿਓ, ਅਗਲੇ ਕਹਿੰਦੇ ਜੀ ਕੀ ਤੁਸੀਂ ਆਪਣੇ ਗਨਮਨ ਦਿੱਤੇ ਸੀ ਸੱਤੇ ਦੇ ਪਿੰਡ, ਤੂੰ ਕਹਿੰਦਾ ਜੀ ਪੁਲਿਸ ਤੁਹਾਡੀ ਹੈ, ਮੈਨੂੰ ਵੀ ਕੋਈ ਪੁਲਿਸ ਨੂੰ ਪੁੱਛੋਗੇ ਨੀ, ਇਹ ਜਵਾਬ ਥੋੜੀ ਦੇਗਾ ਕੋਈ ਜੀ। ਇਹਦਾ ਮਤਲਬ ਉਹਦੇ ਪਿੱਛੇ ਜਿਹੜੀ ਤਾਕਤਾਂ ਕੋਈ ਹੋਰ ਬੋਲ ਰਹੀਆਂ, ਉਹ ਆਪ ਨਹੀਂ ਬੋਲ ਰਿਹਾ। ਅਸਲ ਵਿੱਚ ਕੋਈ ਹੋਰ ਗੱਲ ਹੁੰਦੀ ਤੇ ਤੁਹਾਨੂੰ ਪਤਾ ਪੁਲਿਸ ਦਾ ਦਬਕਾ ਬੜਾ ਹੁੰਦਾ। ਬਿਲਕੁਲ ਬਿਲਕੁਲ। ਤੇ ਕੱਲ ਉਹਨਾਂ ਤੋਂ ਪੁੱਛ ਪੜਤਾਲ ਲਈ ਤੇ ਫੇਰ ਵੀ ਪੁੱਛ ਪੜਤਾਲ ਹੋ ਸਕਦੀ ਹੈ 24 ਤਰੀਕ ਪੈ ਗਈ। ਹੋ ਸਕਦਾ ਮੈਨੂੰ ਨੀ ਜੇ ਨੌਲੇਜ ਦੇ ਬਾਰੇ 24 ਤਰੀਕ ਜਿਹੜੀ ਆ ਉਹ ਸਿੱਟ ਨੇ ਕਹਿ ਕੇ ਲਈ ਆ ਕਿ ਕੋਰਟ ਨੇ ਆਪਣੇ ਲੈਵਲ ਦਿੱਤੀ ਆ। ਸਿੱਟ ਕਹਿ ਸਕਦੀ ਕਿ ਸਾਨੂੰ ਇਹ ਸਹਿਯੋਗ ਨਹੀਂ ਦਿੰਦਾ ਕੋਈ, ਸਾਨੂੰ ਪੁੱਛ ਲੈ ਬਿਲਕੁਲ ਸਾਰਾ ਕੁਝ ਹੀ ਕਹਿ ਸਕਦੇ ਜੀ ਉਹ ਤਾਂ। ਹਾਂਜੀ, ਤੇ ਜੇ ਉਹ ਸਮਾਂ ਮੰਗੇ ਤਾਂ ਸਮਾਂ ਦੇਣਾ ਪੈਂਦਾ ਉਹਨਾਂ ਨੂੰ ਜੀ। ਅੱਛਾ ਗੱਲ ਸੁਣੋ, ਚੰਨੀ ਕਰਦਾ ਮਸਲੇ ਹੱਲ, ਕਹਿੰਦਾ ਬਾਈ ਟਰੈਕ ਬੱਸ ਵੀ ਚਲਾ ਲੈਂਦਾ, ਬਾਈ ਗਾਂ ਵੀ ਟੋਏ ਚੋਂ ਕੱਢ ਲੈਂਦਾ, ਬਾਈ ਭੰਗੜਾ ਵੀ ਪਾ ਲੈਂਦਾ, ਬਾਈ ਗਾਂ ਵੀ ਲੈਂਦਾ, ਹੈਂਜੀ ਕਹਿੰਦੇ ਹੁਣ ਚੁਟਕਲੇ ਵੀ ਸੁਣਾਉਣ ਲੱਗ ਪਿਆ, ਬਾਈ ਸ਼ੁਗਲੇ ਵੀ ਕਰਨ ਲੱਗ ਪਿਆ। ਵੇਖੋ ਚੁਟਕਲੇ, ਪਹਿਲੀ ਗੱਲ ਤਾਂ ਉਹਨੂੰ ਜਦੋਂ ਕੱਲ ਪੁੱਛਿਆ ਗਿਆ, ਅੱਜ ਸਵੇਰ ਦੀ ਕਿਸੇ ਪਾਸੇ ਪੁੱਛਿਆ ਗਿਆ ਵੀ ਵੇਖੋ ਜੀ ਉਹ ਜਿਹੜੇ ਆ ਅੱਜ ਡਰਾ ਨਿਕਲਣਾ ਉਹਦਾ ਆਪਣੇ ਦਾ ਭਗਵੰਤ ਮਾਨ ਦਾ, ਤੁਸੀਂ ਕੀ ਕਹਿੰਦੇ ਆਉਂਦਾ, ਉੱਥੇ ਲੋਕੀ ਮੇਰਾ ਨਾਂ ਲੈ ਕੇ ਪਾਈ ਜਾਂਦੇ ਵੀ ਚੰਨੀ ਮੁੱਖ ਮੰਤਰੀ ਬਣਾ ਦਿਓ। ਚਲੋ ਹਾਸੇ ਉਸੇ ਜੀ ਗੱਲ ਪੈ ਗਈ, ਉਹਨੇ ਫਿਰ ਇੰਨੀ ਗੱਲ ਕਹੀ, ਉਹ ਕਹਿੰਦਾ ਭਾਈ ਵੇਖੋ ਮੇਰੇ ਕੋਲ ਨਾ, ਮੈਂ ਮੇਰੇ ਕੋਲ ਆਏ ਅਕਾਲੀ ਕੁਛ ਆਏ, ਤੁਸੀਂ ਕਾਂਗਰਸ ਸ਼ਾਮਿਲ ਹੋਣਾ ਜੀ, ਉਹਨਾਂ ਨੂੰ ਮੈਂ ਕਾਂਗਰਸ ਸ਼ਾਮਿਲ ਕਰਤਾ ਅਕਾਲੀਆਂ ਨੂੰ। ਜਦੋਂ ਕਾਂਗਰਸ ਸ਼ਾਮਿਲ ਕਰੇ ਗਿਆ ਤੇ ਮੈਨੂੰ ਸ਼ਾਮਾਂ ਨੂੰ ਫੋਨ ਆਉਂਦਾ ਵਾ, ਇੱਕ ਜਿਹੜਾ ਅਕਾਲੀ ਜਿਹੜਾ ਸੀ ਕਾਂਗਰਸੀ ਬਣਿਆ ਸੀਗਾ, ਉਹ ਕਹਿੰਦਾ ਜੀ ਮੇਰੇ ਘਰ ਪੋਤਰ ਆਇਆ, ਦੇਖੋ ਸ਼ੁਭ ਬੜਾ ਵਧੀਆ ਹੋ ਗਿਆ ਵਾ, ਮੇਰੇ ਘਰ ਪੋਤਰ ਆਇਆ ਜੀ, ਕਹਿੰਦਾ ਜੇ ਕਿਤੇ ਇਹ ਅੱਜ ਸਵੇਰੇ ਪੈਦਾ ਹੁੰਦਾ ਤੇ ਇਹਨੇ ਅਕਾਲੀ ਪੈਦਾ ਹੋਣਾ ਸੀ, ਹੁਣ ਕਾਂਗਰਸੀ ਪੈਦਾ ਹੋ ਗਿਆ। ਤੇ ਉਹ ਪੱਤਰਕਾਰ ਨੂੰ ਕਹਿੰਦਾ ਭਾਈ ਵੇਖ ਲਾ ਕੰਬਲੀ ਵਾਲੇ ਬਾਬੇ ਬੈਠੇ ਆ, ਬਸ ਤੂੰ ਕੁਛ ਮੰਗਣੇ ਤੇ ਮੰਗ ਲਾ, ਹੁਣ ਕੋਈ ਗੱਲ ਨੀ, ਮੁੰਡਾ ਆਊਗਾ ਇਸ ਕਰਕੇ ਜਿਹੜਾ ਵਾ ਉਹਨੂੰ ਚੰਨੀ ਨੂੰ ਵੇਖ ਕੇ ਸਾਰੇ ਮੁੱਕਣ ਮਾਰੀ ਸ਼ੁਰੂ ਕਰਤੀ ਆ, ਲੋਈਆਂ ਮਹਿੰਗੀਆਂ ਹੋ ਜਾਣਗੀਆਂ ਜੀ, ਲੋਈਆਂ ਮਹਿੰਗੀਆਂ ਹੋ ਜਾਣਗੀਆਂ। ਤੁਹਾਨੂੰ ਪਤਾ ਹੋਏਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਸਨ ਨਾ ਮੁੱਖ ਮੰਤਰੀ, ਇਹ ਫਿੱਕੀਆਂ ਫਿੱਕੀਆਂ ਪੱਗਾਂ ਬੰਨ੍ਹਦੇ ਹੁੰਦੇ ਸੀਗੇ, ਜਿੰਨੇ ਇਹਨਾਂ ਦਾ ਮੰਤਰੀ ਸੀਗੇ ਉਹ ਸਾਰੇ ਫਿੱਕੀਆਂ ਫਿੱਕੀਆਂ ਉਸ ਰੰਗ ਦੀ ਪੱਗਾਂ ਬੰਨ੍ਹਣੀ ਸ਼ੁਰੂ ਕਰਤੇ ਸਾਰਿਆਂ ਨੇ। ਇਹ ਮੈਨੂੰ ਇੱਥੇ ਯਾਦ ਹੈਗਾ, ਉਦੋਂ ਪੁੱਛਿਆ ਵੀ ਹੈਗਾ ਬਾਜਵਾ ਸਾਹਿਬ ਮੰਤਰੀ ਹੁੰਦੇ ਸੀ, ਉਦੋਂ ਪੁੱਛਿਆ ਸੀ ਬਾਜਵਾ ਸਾਹਿਬ, ਕਹਿੰਦੇ ਠੀਕ ਆ ਮੁੱਖ ਮੰਤਰੀ ਮਿਲਦੀ ਜੁਲਦੀ ਪੱਗਬੰਦੀ ਚੱਲੇਗੀ। ਚਲੋ ਕਾਲ ਲਈਏ ਜੀ ਇੱਕ, ਸਤਿ ਸ੍ਰੀ ਅਕਾਲ ਜੀ 9164 ਤੇ ਆਉਂਦੇ ਰਹੋ। ਆਵਾਜ਼ ਨਹੀਂ ਆ ਰਹੀ ਜੀ ਤੁਹਾਡੀ, ਆਵਾਜ਼ ਰੇਂਜ ਤੋਂ ਬਾਹਰ ਹੋ ਜੀ, ਆਵਾਜ਼ ਦੁਬਾਰਾ ਤੋਂ ਕਰੋ ਜੀ ਮਿਹਰਬਾਨੀ ਤੁਹਾਡੀ। ਸੋ ਆਵਾਜ਼ ਬਿਲਕੁਲ ਹੀ ਕੱਟ ਰਹੀ ਸੀਗੀ ਤੁਹਾਡੀ, ਇਸ ਕਰਕੇ ਮੈਂ ਕਾਲ ਅੱਗੇ ਪ੍ਰੋਸੀਡ ਨਹੀਂ ਕਰ ਸਕਿਆ ਜੀ। ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਇਸ ਵਕਤ ਮੇਰੇ ਨਾਲ ਸਰਦਾਰ ਜਸਵੀਰ ਸਿੰਘ ਪੱਟੀ ਹੋਰੀ ਜੁੜੇ ਨੇ, ਅਤੇ ਜੇਕਰ ਤੁਸੀਂ ਵੀ ਇਸ ਪ੍ਰੋਗਰਾਮ ਨੂੰ ਸਪੋਂਸਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ 9780141741 'ਤੇ ਸੰਪਰਕ ਕਰ ਸਕਦੇ ਹੋ। ਅਤੇ ਅੱਜ ਦਾ ਇਹ ਪ੍ਰੋਗਰਾਮ ਜਿਵੇਂ ਤੁਹਾਨੂੰ ਦੱਸਿਆ ਕਿ ਪਿੰਡ ਭੈਣੀ ਬਡਿੰਗਾ ਜ਼ਿਲ੍ਹਾ ਲੁਧਿਆਣਾ ਦੇ ਸਾਡੇ ਲਿਸਨਰਸ ਵੱਲੋਂ, ਜਗਜੀਤ ਸਿੰਘ ਲੰਡਨ ਵੱਲੋਂ, ਬਲਵੀਰ ਸਿੰਘ ਉਸਮਾਨਪੁਰ, ਹਰਜਾਪ ਸਿੰਘ ਅਤੇ ਭਰਪੂਰ ਸਿੰਘ ਬੇਕਰਸਫੀਲ ਵੱਲੋਂ ਸਪੋਂਸਰ ਕੀਤਾ ਗਿਆ। ਸੋ ਪੱਟੀ ਸਾਹਿਬ ਅੱਗੇ ਗੱਲ ਤੋਰੀਏ ਤਾਂ ਆਪਾਂ ਦਲ ਬਦਲੂਆਂ ਦਾ ਜਿਹੜੀ ਆਪਾਂ ਗੱਲ ਕੀਤੀ ਸੀ ਪਹਿਲਾਂ ਵੀ, ਅਤੇ ਇੱਕ ਤਾਂ ਦਲ ਬਦਲੀਆਂ ਦਾ ਹੁਣ ਤਾਂ ਕੀ ਕਹਿੰਦੇ ਨਾ ਵੀ ਲੋੜ ਹੀ ਨਹੀਂ ਪੈ ਰਹੀ, ਤੁਸੀਂ ਥੋੜ੍ਹਾ ਜਿਹਾ ਪੈਰ ਜਿਵੇਂ ਉਹ ਚੀਕਣੀ ਮਿੱਟੀ ਦੇ ਜਾਂ ਦਰਿਆ ਦੇ ਕੰਢੇ 'ਤੇ ਚੀਕਣੀ ਮਿੱਟੀ ਜੀ ਨਹੀਂ ਹੁੰਦੀ ਅਤੇ ਉੱਥੋਂ ਪੈਰ ਤਿਲਕਣ ਦੀ ਦੌੜ ਆ ਅਤੇ ਉਹ ਜਾਂਦਾ ਕਿਤੇ ਨਾ ਕਿਤੇ, ਬਿਲਕੁਲ ਬਿਲਕੁਲ ਉਹ ਆ ਸਥਿਤੀ ਹੋਈ ਪਈ। ਉਹ ਕਹਿੰਦਾ ਇੱਕ ਨੇ ਨਹੀਂ ਬੋਚਿਆ, ਦੂਜਾ ਬੋਚੂ, ਦੂਜਾ ਨਹੀਂ ਬੋਚਿਆ, ਤੀਜਾ ਬੋਚੂ, ਅਤੇ ਅਖੀਰ 'ਚ ਤਾਂ ਮੇਰੇ ਵਰਗਾ ਖੜਾ ਹੀ ਹੁੰਦਾ, ਬਾਂਹ ਫੜ ਕੇ ਖੜਾ ਕਰ ਲੈਂਦਾ ਵੀ ਚੱਲ ਮੇਰੇ ਨਾਲ ਹੀ ਚੱਲ।
ਬੜਾ ਕੁਛ ਹੋਈ ਜਾਂਦਾ ਜੀ, ਬੜਾ ਕੁਛ ਕਹਿੰਦੇ ਸਵੇਰ ਨੂੰ ਘਰ ਦੇ ਜੇ ਥੋੜ੍ਹਾ ਜਿਹਾ ਲੇਟ ਹੋ ਜੇ ਤਾਂ ਕਹਿੰਦੇ ਘਰ ਦੇ ਹਸਪਤਾਲ, ਪਹਿਲਾਂ ਤਾਂ ਹੁੰਦਾ ਨਾ ਵੀ ਲੇਟ ਹੋ ਗਿਆ ਅਤੇ ਹਸਪਤਾਲ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਜੇ, ਹੁਣ ਚੁਟਕਲਾ ਚੱਲੀ ਜਾਂਦਾ ਜੇ ਕੋਈ ਬੰਦਾ ਸਿਆਸਤਦਾਨ ਘਰੇ ਲੇਟ ਆਵੇ ਤਾਂ ਉਹ ਕਹਿੰਦੇ ਨਵੀਆਂ ਪਾਰਟੀਆਂ ਦੇ ਘਰੇ ਟੱਲੀਆਂ ਖੜਕਾਉਣ ਲੱਗ ਪੈਂਦੇ ਆ ਵੀ ਭਾਈ ਸਾਡਾ ਬੰਦਾ ਤਾਂ ਨਹੀਂ ਇੱਥੇ। ਹਾਂ ਆਪਾਂ ਇੱਕ ਕਾਲ ਲੈ ਲਈਏ ਜੀ। ਹਾਂਜੀ 9164 'ਤੇ ਆਉਂਦੇ ਰਹੋ। ਨਹੀਂ ਜੀ ਥੋੜੀ ਜੀ ਆ ਰਹੀ ਹੈ, ਸਵਾਦ ਜਾਣੀ ਆਉਣਾ ਪਰ ਗੱਲ ਕਰ ਲਓ। ਅੱਛਾ ਗੱਲ ਇਹ ਹੈ ਬਈ ਇੱਥੇ ਕੈਨੇਡਾ ਦੇ ਵਿੱਚ ਕੋਈ ਜਿਹੜਾ ਪੋਲੀਟੀਸ਼ੀਅਨ ਹੈ ਜਿਹੜੀ ਪਾਰਟੀ ਵਿੱਚ ਜਾਂਦਾ ਉਹ ਕਦੇ ਨਹੀਂ ਬਦਲਦਾ, ਕੋਈ ਹੋਇਆ 0.1% ਬਦਲੇ। ਉੱਥੇ ਜਿਹੜੇ ਪੋਲੀਟੀਸ਼ੀਅਨ ਹੈ ਉਹ ਸਵੇਰੇ ਕਿਤੇ ਹੁੰਦੇ ਆ, ਦੁਪਹਿਰੇ ਕਿਤੇ ਹੁੰਦੇ, ਸ਼ਾਮ ਨੂੰ ਕਿਤੇ ਮੁੜ ਕੇ ਫਿਰ ਕੇ ਢਾਗੀ ਦਾ ਕੱਢ ਜਾਂਦੇ ਕਿਤੇ ਵੀ ਕਿਤੇ। ਗੰਦੀ ਸਿਆਸਤ ਇੱਥੇ ਕਰਦੇ ਆ। ਪਹਿਲੀ ਵਾਰੀ ਹੋਇਆ ਵਾ ਇੱਕ ਦੋ ਪਾਰਟੀ ਨਾਲ ਬਰਾਬਰ ਚਾਹੀਏ ਨੀ ਤੇ ਅਕਾਲੀ ਤੇ ਕਾਂਗਰਸੀ ਜਿਹੜੇ ਆਪਸ ਮੇ ਰਿਸ਼ਤੇਦਾਰ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਆਪਣੀ ਬੇਟੀ ਕਾਂਗਰਸੀ ਵੱਲ ਵਿਆਹੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬੇਟਾ ਕਾਂਗਰਸੀ ਵੱਲ ਵਿਆਹਿਆ, ਉਹਨਾਂ ਦੇ ਆਪਣੇ ਰਿਸ਼ਤੇ ਨਾਤੇ ਨੇ, ਉਹਨਾਂ ਤੇ ਜਾਣਾ ਹੀ ਜਾਣਾ ਹੈਗਾ ਜੀ। ਕਿਸੇ ਨੇ ਸਵਾਲ ਕੀਤਾ ਉਦੋਂ ਉਸ ਟਾਈਮ ਦੇ ਵੀ ਬਾਦਲ ਸਾਹਿਬ ਨੇ ਆਪਣੀ ਬੇਟੀ ਤੇ ਵੇਖੋ ਜੀ ਕਾਂਗਰਸੀ ਵੱਲ ਵਿਆਹਤੀ ਆ, ਤੇ ਜਵਾਬ ਦੇਣ ਵਾਲਾ ਜਵਾਬ ਸੀ ਵੇਖੋ ਜੀ ਮੁੱਖ ਮੰਤਰੀ ਦੀ ਬੇਟੀ ਤੇ ਮੁੱਖ ਮੰਤਰੀ ਦੇ ਘਰ ਜਾਣਾ, ਜਵਾਬ ਇਹ ਸੀ ਉਹਨਾਂ ਦਾ। ਉਸ ਸਿਆਸਤ ਨਾਲ ਵੇਖੋ ਸਾਡੀ ਆ ਗੰਦਲੀ ਸਿਆਸਤ, ਸਾਡੀ ਸਿਆਸਤ ਬਿਲਕੁਲ ਖਤਮ ਹੋ ਗਈ ਹੈ, ਹੁਣ ਸੱਤਾ ਬਸ ਜੀ। ਸਿਆਸਤ ਦਾ ਮਤਲਬ ਹੁੰਦਾ ਸਿਆਣਪ ਤੇ ਸੇਵਾ ਜੀ, ਨਾ ਸਾਡੇ ਕੋਲ ਸਿਆਣਪ ਰਹੀ ਹੈ, ਨਾ ਸੇਵਾ ਰਹੀ ਹੈ, ਨਾ ਵਿਚਾਰਧਾਰਾ ਰਹੀ ਹੈ, ਨਾ ਸਿਧਾਂਤ ਰਿਹਾ। ਅੱਜ ਬੰਦਾ ਕਾਂਗਰਸੀ ਦਾ ਕਾਂਗਰਸੀ ਵਿਚਾਰਧਾਰਾ ਤੇ ਗਾਂਧੀਵਾਦੀ ਹੈ, ਬਿਲਕੁਲ ਬੀਜੇਪੀ ਦੀ ਵਿਚਾਰਧਾਰਾ ਜਿਹੜੀ ਉਹ ਫਿਰਕਾ ਪ੍ਰਸਤੀ ਜੀ ਹੈ। ਇਸ ਕਰਕੇ ਇਹਨਾਂ ਨੂੰ ਜੋੜ ਕੇ ਨਾ ਵੇਖੋ, ਹੁਣ ਤੇ ਸਿਰਫ ਸੱਤਾ ਦੀ ਗੱਲ ਆ, ਕੋਈ ਕਿਸੇ ਵਿਚਾਰਧਾਰਾ ਨੂੰ ਨਹੀਂ ਜੋੜਿਆ, ਕੋਈ ਕਹਿੰਦਾ ਕੁਰਸੀ ਮਿਲਣੀ ਚਾਹੀਦੀ ਭਾਵੇਂ ਇਕੱਠੇ ਕੁਝ ਪਾ ਕੇ ਦੇ ਦਿਓ ਸਾਨੂੰ, ਕੋਈ ਗੱਲ ਨੀ, ਕੁਰਸੀ ਦਿਓ ਸਾਨੂੰ ਦੇ ਦਿਓ, ਭਾਵੇਂ ਜਾਂਦੀ ਦੀ ਲੱਤ ਟੁੱਟ ਜੇ। ਜੀ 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 ਤੇ ਤੁਸੀਂ ਕੁਰਸੀ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਸੀਟਾਂ ਦਾ ਕੋਈ ਜੋੜ ਤੋੜ ਲਾਇਆ ਤੁਸੀਂ? ਕਿਹੜੀਆਂ ਸੀਟਾਂ ਤੇ ਕਿਹਦਾ ਪ੍ਰਭਾਵ ਹੈ, ਕਿਹੜੀਆਂ ਤੇ ਕਿਹਦਾ ਪ੍ਰਭਾਵ ਹੈ? ਵੇਖੋ ਜੇ ਆਪਾਂ ਇਹਨਾਂ ਦਾ ਸਾਰਾ ਹਿਸਾਬ ਚਲਾਈਏ ਜੀ, ਆਪਾਂ ਪਹਿਲਾਂ ਗੱਲ ਕੀਤੀ ਸੀ ਬਕਾਇਦਾ ਤੌਰ ਤੇ ਵੀ ਸੀਟਾਂ ਜਿਹੜੀਆਂ ਕਿੰਨੀਆਂ ਹੈਗੀਆਂ ਤੇ ਕਿੱਥੇ ਕਿੱਥੇ ਕੀ ਪ੍ਰਭਾਵ ਆ। ਹੁਣ ਆਪਾਂ ਗੱਲ ਕਰਾਂਗੇ ਇਹਨਾਂ ਦੀ 117 ਸੀਟਾਂ ਦੀ ਜੀ। 117 ਸੀਟਾਂ ਦੇ ਵਿੱਚੋਂ 78 ਸੀਟਾਂ ਅਜਿਹੀਆਂ ਜਿਹਨਾਂ ਤੇ ਸਿੱਖਾਂ ਦਾ ਪ੍ਰਭਾਵ ਆ ਜੀ, ਤੇ 44 ਸੀਟਾਂ ਦੇ ਉੱਤੇ ਜੱਟ ਸਿੱਖ ਤੇ 34 ਸੀਟਾਂ ਤੇ ਐਸੀ ਸਿੱਖ ਨੇ 77 ਸੀਟਾਂ ਦੇ ਵਿੱਚੋਂ। ਤੇ ਜੇ ਬਾਕੀ ਲੈ ਲਓ ਤੁਸੀਂ ਜਿਹੜੀ ਬਾਕੀ 37 ਸੀਟਾਂ ਰਹਿੰਦੀਆਂ ਨੇ ਜੀ, ਉਹਨਾਂ ਤੇ ਗੈਰ ਸਿੱਖ ਲੋਕ ਵੀ ਹੈਵੀ ਹੈਗੇ। ਦੋ ਸੀਟਾਂ ਤੇ ਬਕਾਇਦਾ ਤੌਰ ਤੇ ਮੁਸਲਿਮ ਸੀਟਾਂ ਆਉਂਦੀਆਂ ਮਲੇਰਕੋਟਲੇ ਦੀਆਂ, ਜਿੱਥੇ ਉਹਨਾਂ ਦਾ ਪ੍ਰਭਾਵ ਆਪਣੇ ਦਾ ਹੈਗਾ ਮੁਸਲਮਾਨਾਂ ਦਾ ਜੀ। ਇਸ ਵੇਲੇ ਜੇ ਆਪਾਂ ਗੱਲ ਕਰੀਏ 1,01,75,95,627 ਵੋਟਾਂ ਜਿਹੜੀਆਂ ਨਾ ਇਹ ਬਕਾਇਦਾ ਤੌਰ ਤੇ ਸਿੱਖਾਂ ਦੀਆਂ ਨੇ। ਜਿਹੜੀ ਹਿੰਦੂ ਕਮਿਊਨਿਟੀ ਹੈ ਉਹਨਾਂ ਦੀ ਵੋਟ ਪੈਂਦੀ ਹੈ 1,17,39,545 ਪੈਂਦੀ ਹੈ। ਜਿਹੜੇ ਮੁਸਲਮਾਨ ਹੈ ਉਹਨਾਂ ਦੀਆਂ ਵੋਟਾਂ 5,88,717 ਪੈਂਦੀਆਂ ਨੇ। ਈਸਾਈਆਂ ਦੀ ਵੋਟ ਜਿਹੜੀ ਆ ਉਹ 3,82,844 ਪੈਂਦੀ ਹੈ। ਜਿਹੜੇ ਜੈਨੀ ਆ ਉਹ ਬਹੁਤ ਥੋੜੇ ਨੇ 36,541। ਬੋਧੀਆਂ ਲਈ 8 ਸਟੇਟਾਂ ਚ ਅੱਜ ਵੀ ਧਰਮ ਚ 8 ਰਾਜਾਂ ਚ ਅੱਜ ਕੰਟਰੀ ਦੇ ਵਿੱਚ 8 ਦੇਸ਼ਾਂ ਚ ਅੱਜ ਵੀ ਉਹਨਾਂ ਦਾ ਧਰਮ ਚੱਲਦਾ, ਲੇਕਿਨ ਪੰਜਾਬ ਦੇ ਇੰਡੀਆ ਦੇ ਵਿੱਚ ਉਹਨਾਂ ਦੀ ਗਿਣਤੀ ਜਿਹੜੀ 36,541 ਰਹਿ ਗਈ ਹੈ। ਜੈਨੀ ਜਿਹੜੇ ਆ 49,517 ਹੈਗੇ ਸਾਡੇ ਪੰਜਾਬ ਦੇ ਵਿੱਚ। ਜੇ ਇਹਨੇ ਆਮ ਤੌਰ ਤੇ ਬਾਕੀ ਬਰਾਦਰੀਆਂ ਵਾਂਗੂ 1,08,236 ਰਹਿ ਗਏ। ਇਹਨਾਂ ਦੇ ਵਿੱਚ ਵੇਖੋ 36,44 ਜਿਹੜੇ ਜੱਟ ਸਿੱਖ ਪ੍ਰਭਾਵਿਤ ਇਲਾਕੇ ਦੇ ਜੀ, ਉਹ ਸੀਟਾਂ ਜੱਟ ਸਿੱਖਾਂ ਦੇ ਪ੍ਰਭਾਵਿਤ ਹੈਗੀਆਂ। 34 ਉਹ ਜਿਹੜੀਆਂ ਐਸ ਸੀ ਰਿਜ਼ਰਵ ਨੇ ਜੀ,
ਇਹਨਾਂ ਐਸਸੀ ਰਿਜ਼ਰਵ ਦੇ ਵਿੱਚੋਂ ਬਕਾਇਦਾ ਤੌਰ ਤੇ ਪਿਛਲੀ ਵਾਰੀ 22 ਸੀਟਾਂ ਜਿਹੜੀਆਂ ਸੀ ਉਹ ਕਾਂਗਰਸ ਨੂੰ ਮਿਲੀਆਂ ਸੀ ਤੇ 10 ਦੇ ਕਰੀਬ ਸੀਟਾਂ ਮਿਲੀਆਂ ਸੀ ਆਮ ਆਦਮੀ ਪਾਰਟੀ ਨੂੰ ਤੇ ਇੱਕ ਜਿਹੜੀ ਸੀ ਮਿਲੀ ਸੀ ਅਕਾਲੀ ਦਲ ਤੇ ਇੱਕ ਮਿਲੀ ਸੀ ਭਾਜਪਾ ਨੂੰ ਜੀ ਇਹਨਾਂ ਦੇ ਇੱਕ ਇੱਕ ਅੱਗੇ ਪਿੱਛੇ ਵੱਖਰੀ ਗੱਲ ਸਾਡੀਆਂ ਇਹਦਾ ਮਿਲੀਆਂ ਸੀਗੀਆਂ ਜੀ ਇਸ ਟਾਈਮ ਵੀ ਜੇ ਆਪਾਂ ਗੱਲ ਕਰੀਏ ਵੀ 78 ਸੀਟਾਂ ਦੇ ਫੈਸਲਾ ਕਰਨਾ ਇੱਥੋਂ ਦਾ ਵੀ ਸਰਕਾਰ ਕਿਹਦੀ ਬਣਨੀ ਹੈ ਕਿਹਦੇ ਹੱਕ ਲੇਕਿਨ ਇਹ ਇਸ ਵੇਲੇ ਜਿਹੜਾ ਸਾਡਾ ਨਵਾਂ ਆਇਆ ਸਮਾਜ ਸਮਾਜ ਮੋਰਚਾ ਤੇ ਸੰਯੁਕਤ ਸੰਘਰਸ਼ ਸਮਿਤੀ ਜਿਹੜੀ ਆਈ ਆ ਇਹ ਦੋਵੇਂ ਪਾਰਟੀ ਇਕੱਠੀ ਹੋਈਆਂ ਨੇ ਇੱਕ ਮੰਚ ਦੇ ਉੱਤੇ ਅਜੇ ਇਹਨਾਂ ਦੇ ਵੇਰਵੇ ਕੱਢੇ ਨਹੀਂ ਗਏ ਇਹਨਾਂ ਦੇ ਵੇਰਵੇ ਜਦੋਂ ਆਉਣਗੇ ਫਿਰ ਪਤਾ ਲੱਗੇਗਾ ਵੀ ਬਾਜੀ ਕਿਹੜੇ ਪਾਸੇ ਜਾਂਦੀ ਹੈ ਜਿਹੜੀ ਆ ਜਿਸ ਤਰੀਕੇ ਨਾਲ ਵੇਖੋ ਅੱਜ ਆਪਣੇ ਨੇ ਜਿਹੜੇ ਕਿਸੇ ਆਪਣੇ ਭਗਵੰਤ ਮਾਨ ਨੂੰ ਬਕਾਇਦਾ ਤੌਰ ਤੇ ਪਾਰਟੀ ਦੇ ਸੀਐਮ ਦੇ ਉਮੀਦਵਾਰ ਵਜੋਂ ਕੇਜਰੀਵਾਲ ਸਾਹਿਬ ਨੇ ਅਨਾਊਂਸ ਕੀਤਾ ਅਨਾਊਂਸ ਤੇ 4 ਦਿਨ ਪਹਿਲਾਂ ਕਰਤਾ ਸੀ ਉਹਨਾਂ ਨੇ ਜੀ ਉਹਨਾਂ ਨੇ ਕਹਿਤਾ ਸੀ ਵੀ ਮੈਂ ਤੇ ਭਗਵੰਤ ਮਾਨ ਨੂੰ ਅਨਾਊਂਸ ਕਰਨ ਲਈ ਕਿਹਾ ਲੇਕਿਨ ਭਗਵੰਤ ਮਾਨ ਨੇ ਕਿਹਾ ਲੋਕ ਲਹਿਰ ਰਹਿ ਲੈ ਲਈਏ ਪੰਜਾਬ ਦੇ ਵਿੱਚ 2,11,000 ਵੋਟਾਂ ਵਾ ਸਾਡੀਆਂ ਜੀ 2,40,000 ਬਕਾਇਦਾ ਤੌਰ ਤੇ ਮੋਬਾਇਲ ਨੇ ਦੋ ਕਰੋੜ 40 ਲੱਖ ਸਾਡੇ ਮੋਬਾਇਲ ਨੇ ਤੇ 2,11,00,000 ਵੋਟਾਂ ਨੇ ਇੱਥੇ ਜਿਹੜੀ ਸਾਡੀ ਪਾਪੂਲੇਸ਼ਨ 2,98,00,000 ਆ ਪੰਜਾਬ ਦੀ ਉਹਦੇ ਵਿੱਚੋਂ 22 ਲੱਖ ਲੋਕਾਂ ਨੇ ਬਕਾਇਦਾ ਤੌਰ ਤੇ ਜਿਹੜੇ ਆਪਣੀ ਰਾਏ ਦਿੱਤੀ ਆ ਮੋਬਾਇਲ ਫੋਨ ਦੇ ਉੱਤੇ ਇਹ ਸਿਰਫ ਇਹ ਨੀ ਸੀ ਭਗਵੰਤ ਮਾਨ ਦਾ ਪਤਾ ਕਰਨਾ ਇਹ ਪਤਾ ਕਰਨਾ ਸੀ ਕਿੰਨੇ ਲੋਕ ਸਾਡੇ ਨਾਲ ਖੜੇ ਨੇ ਇਹ ਵੀ ਤਰੀਕਾ ਸੀ ਆਪਣਾ ਪਤਾ ਕਰਨਾ ਫਿਰ ਪਿਛਲੀ ਵਾਰੀ ਤਾਂ ਫੇਸਬੁੱਕ ਤੇ ਤਾਂ ਬਾਹਲੀ ਜਨਤਾ ਖੜੀ ਫਿਰ ਤਾਂ ਇਹ ਭਾਵੇਂ ਪ੍ਰਧਾਨ ਮੰਤਰੀ ਬਣਾ ਲੈਂਦੇ ਇੰਡੀਆ ਦਾ ਬਿਲਕੁਲ ਹੁਣ ਇਹਦੇ ਵਿੱਚ ਕੀ ਹੈ 22 ਲੱਖ ਉਹਨਾਂ ਨੇ ਕਿਹਾ ਜੀ ਕੁਛ ਲੋਕਾਂ ਨੇ ਮੇਰਾ ਨਾਲ ਲਿਖਿਆ ਸੀ ਉਹ ਅਸੀਂ ਰਿਜੈਕਟ ਕਰ ਦਿੱਤੀਆਂ ਨੇ ਅੱਛਾ ਜੀ ਰਿਜੈਕਟ ਕਰਨ ਤੋਂ ਬਾਅਦ ਜਿਹੜੀ ਆ ਬਾਕੀ ਭਗਵੰਤ ਮਾਨ ਨੂੰ ਰਹਿ ਗਈ ਜਿਹੜੀ ਉਹਦੇ ਵਿੱਚ ਵੋਟਾਂ 93.3% ਭਗਵੰਤ ਮਾਨ ਦੇ ਹੱਕ ਚ ਪੁੱਗੀਆਂ ਤੇ ਅਸੀਂ ਭਗਵੰਤ ਮਾਨ ਨੂੰ ਆਪਣਾ ਮੁੱਖ ਮੰਤਰੀ ਦਾ ਉਮੀਦਵਾਰ ਐਲਾਨਦੇ ਜੀ ਹੁਣ ਉਹਨਾਂ ਵੱਲ ਵੇਖ ਕੇ ਹੁਣ ਬਾਕੀਆਂ ਦੇ ਪ੍ਰੈਸ਼ਰ ਪਾਓ ਕਿ ਤੁਸੀਂ ਵੀ ਐਲਾਨ ਲਓ ਅਕਾਲੀ ਦਲ ਦਾ ਕੋਈ ਤਾਂ ਰੌਲਾ ਹੀ ਨੀ ਹੈਗਾ ਜਿਹੜੀ ਬੀਜੇਪੀ ਦਾ ਰੌਲਾ ਪਊਗਾ ਨਾਲ ਲੈਂਦੇ ਉਹਨਾਂ ਦੀ ਮਰਜ਼ੀ ਹੈ ਕਿ ਉਹਨਾਂ ਦਾ ਕੁਛ ਹੈ ਹੀ ਨੀ ਇੱਥੇ ਹੈਗਾ ਅੱਜ ਵੀ ਉਹ 117 ਨੀ ਉਹਨਾਂ ਕਿਹਾ ਸੀ 60 ਤੋਂ ਲੈ ਕੇ 65 ਸੀਟਾਂ ਤੇ ਆਪਣੇ ਉਮੀਦਵਾਰ ਖੜੇ ਕਰਾਂਗੇ ਜੀ ਉਹਨਾਂ ਨੂੰ 117 ਉਮੀਦਵਾਰ ਲੱਭਣੇ ਔਖੇ ਹੋ ਜਾਣੇ ਆ ਬਾਕੀ ਦੇ ਉੱਤੇ ਉਹਨਾਂ ਦੀ ਗੱਲਬਾਤ ਚੱਲਣ ਦੀ ਕੈਪਟਨ ਅਮਰਿੰਦਰ ਸਿੰਘ ਵੱਧ ਸੀਟਾਂ ਮੰਗਦੇ ਆ ਉਹ ਘੱਟ ਦਿੰਦੇ ਇਹਨਾਂ ਦੀ ਗੱਲਬਾਤ ਚੱਲਣ ਦੀ ਮੁੱਕ ਜੀ ਵੇਖਦੇ ਤਾਂ ਕੋਈ ਗੱਲ ਨੀ ਜੀ ਲੇਕਿਨ ਬੀਜੇਪੀ ਵਾਲੇ ਕਹਿਤਾ ਵੀ ਅਸੀਂ ਸਾਡੇ MLA ਚੁਣਨਗੇ ਸਾਡੀ ਹਾਈਕਮਾਂਡ ਦੇ ਨਾਂ ਤੇ ਹੀ ਚੋਣ ਲੜਾਂਗੇ ਮੋਦੀ ਸਾਹਿਬ ਨਾਲ ਚੋਣ ਲੜਾਂਗੇ ਬਾਕੀ ਸਾਡੇ MLA ਚੁਣਨਗੇ ਮੁੱਖ ਮੰਤਰੀ ਕਿਹਨੇ ਬਣਨਾ ਜੀ ਉਹ ਭਾਈ ਤੁਹਾਡੇ ਵਾਸਤੇ ਦਿੱਲੀ ਦੂਰ ਲੱਗਦੀ ਆ ਅਜੇ ਤੁਸੀਂ ਕੋਸ਼ਿਸ਼ ਕਰੋ ਕੋਈ ਗੱਲ ਨੀ ਹੁਣ ਰਹਿ ਗਈ ਕਾਂਗਰਸ ਪਾਰਟੀ ਹੁਣ ਇਹਦੇ ਵੱਲ ਦੇਖ ਕੇ ਕਾਂਗਰਸ ਨੂੰ ਜਿਹੜਾ ਵਾ ਆਪਣੇ ਉਮੀਦਵਾਰ ਦਾ ਅਨਾਊਂਸ ਕਰਨਾ ਪਵੇਗਾ ਜਿੱਦਾਂ 2017 ਦੇ ਵਿੱਚ ਕੀਤਾ ਸੀਗਾ ਜਿਹਦੀ ਕਰਕੇ ਹੁਣ ਜਿਹੜੀ ਸੋਨੂ ਸੂਦ ਨੇ ਵੀਡੀਓ ਪਾਈ ਉਹਨੂੰ ਵੇਖ ਕੇ ਫਿਰ ਭੜਕਣਾ ਤੇ ਹੈ ਹੀ ਆ ਸਿੱਧੂ ਸਾਹਿਬ ਨੇ ਵੀ ਭਾਈ ਤੁਸੀਂ ਮੈਨੂੰ ਕਿ ਪਾਸੇ ਕਰੀ ਜਾ ਰਹੇ ਹੋ ਇਸ ਕਰਕੇ ਅੱਜ ਦੀ ਡੇਟ ਦੇ ਵਿੱਚ 78 ਸੀਟਾਂ ਜਿਹੜੀਆਂ ਵਾ ਜਾਂ ਸਿੱਖਾਂ ਦੇ ਕੋਲੇ ਨੇ 37 ਜਿਹੜੀਆਂ ਉਹ ਗੈਰ ਸਿੱਖਾਂ ਦੇ ਤੇ 2 ਸੀਟਾਂ ਜਿਹੜੀਆਂ ਮੁਸਲਮਾਨਾਂ ਦੇ ਕੋਲੇ ਨੇ ਜਿਹੜੀਆਂ ਬਕਾਇਦਾ ਤੌਰ ਤੇ ਪੰਜਾਬ ਦੇ ਵਿੱਚ ਇਸ ਵੇਲੇ ਫੈਸਲਾ ਕਰਨਗੀਆਂ ਆਪਣੇ ਇਹਨਾਂ ਨੇ ਜੀ ਸੋ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ ਅਤੇ ਤੁਸੀਂ ਇਸ ਵਕਤ ਮੇਰੇ ਨਾਲ ਰੇਡੀਓ ਪੰਜਾਬ ਟੂਡੇ ਅਤੇ ਬਠਿੰਡਾ ਸਟੂਡੀਓ ਤੋਂ ਲਾਈਵ ਜੁੜੇ ਹੋ ਅਤੇ ਮੇਰੇ ਨਾਲ ਸਰਦਾਰ ਜਸਵੀਰ ਸਿੰਘ ਪੱਟੀ ਹੁਰੀ ਜੁੜੇ ਨੇ ਅਤੇ ਪੱਟੀ ਸਾਹਿਬ ਲੰਬੀ ਹਲਕੇ ਦਾ ਕੀ ਬਣੂ ਜੇਕਰ ਲੰਬੀ ਹਲਕੇ ਦੀ ਗੱਲ ਕਰੀਏ ਤਾਂ ਲੰਬੀ ਹਲਕੇ ਦੇ ਵਿੱਚ ਐਤਕੀ ਨਜ਼ਾਰਾ ਜਿਹਾ ਆਉਂਦਾ ਕਿਉਂਕਿ ਪਿਛਲਾ ਸਮਾਂ ਦੇਖੀਏ ਤਾਂ ਇਹਦੇ ਵਿੱਚ ਵੋਟਾਂ ਦੀ ਜਿਹੜੀ ਮਾਰਜਿਨ ਹੈ ਉਹ ਬਹੁਤ ਘੱਟ ਕੇ ਹੁਣ ਸਮਝ ਲਓ 10-11,000 ਤੇ ਹੀ ਆ ਗਿਆ ਸੀ ਅਤੇ ਹੁਣ ਪ੍ਰਕਾਸ਼ ਸਿੰਘ ਬਾਦਲ ਵੀ ਉੱਥੇ ਹੁਣ ਗੱਡੀ 'ਚ ਬੈਠ ਕੇ ਤੁਰ ਪਏ ਨੇ ਪਿੰਡਾਂ ਵੱਲ ਨੂੰ ਮੁੰਡਾ ਜਗਪਾਲ ਹੈ ਨੌਜਵਾਨ ਹੈ ਉਹ ਕਾਂਗਰਸ ਵੱਲੋਂ ਹੈ ਅਤੇ ਸਾਬਕਾ ਜਿਹੜੇ ਸਾਡੇ ਉੱਥੋਂ ਦੇ ਕੀ ਕਹਿੰਦੇ ਆ ਮੈਂਬਰ ਪਾਰਲੀਮੈਂਟ ਸੀ ਕੀ ਕਹਿੰ ਖੁੱਡੀਆਂ ਸਾਹਿਬ ਜਗਦੇਵ ਸਿੰਘ ਖੁੱਡੀਆਂ ਉਹਨਾਂ ਦਾ ਫਰਜ਼ੰਦ ਹੈ ਜੀ ਉਹ ਵੀ ਹੈ ਅਤੇ ਜੇਕਰ ਗੱਲ ਕਰੀਏ ਤਾਂ ਤਿੰਨੇ ਹਾਲ ਦੀ ਘੜੀ ਬੰਦੇ ਪੋਲੀਟੀਕਲ ਬੈਕਗਰਾਊਂਡ ਤੋਂ ਨੇ ਕਿਉਂਕਿ ਜਗਪਾਲ ਦੇ ਫਾਦਰ ਅਬਲ ਖਰਾਣਾ ਜਿਹੜੇ ਸੀ ਗੁਰਨਾਮ ਸਿੰਘ ਅਬਲ ਖਰਾਣਾ ਉਹ ਵੀ ਮੰਤਰੀ ਰਹੇ ਬੇਅੰਤ ਸਿੰਘ ਸਰਕਾਰ ਵੇਲੇ ਬਾਦਲ ਸਾਹਿਬ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਵਾਰੀ ਮੁੱਖ ਮੰਤਰੀ ਰਹਿ ਗਏ
ਤੇ ਖੁੱਡੀਆਂ ਵੀ ਰਹਿ ਗਿਆ ਤੇ ਸਥਿਤੀ ਕੀ ਨਜ਼ਰ ਆਉਂਦੀ ਆ? ਜਿੱਥੋਂ ਤੱਕ ਤੁਸੀਂ ਗੁਰਪਾਲ ਸਿੰਘ ਜਗਪਾਲ ਸਿੰਘ ਦੀ ਗੱਲ ਕੀਤੀ, ਜਗਪਾਲ ਦੀ, ਹਾਂਜੀ ਜਗਪਾਲ ਸਿੰਘ ਅਬਲ ਖਰਾ ਦੀ ਤੁਸੀਂ ਗੱਲ ਕੀਤੀ ਆ, ਮੈਂ ਸੋਚਦਾ ਵੀ ਇਹ ਕਿਉਂ ਉਮੀਦਵਾਰ ਦਿੱਤਾ ਹੈ ਤੇ ਇਹੀ ਜਾਣਦੇ ਹੋਣਗੇ। ਇਹਦੇ ਨਾਲ ਉੱਤੇ ਰਮੇਸ਼ ਚੰਦਰ ਸਿੰਘ ਬਾਦਲ ਤੇ ਜਾਂ ਗੁਰਮੀਤ ਸਿੰਘ ਖੁੱਡੀਆ ਦੇ ਉਮੀਦਵਾਰ ਪਹਿਲਾਂ ਬਣਾ ਦੇ ਚੰਗੇ ਰਹਿੰਦੇ। ਹੁਣ ਗੁਰਮੀਤ ਸਿੰਘ ਖੁੱਡੀਆ ਜਿਹੜਾ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਜੀ, ਜਿਹੜੇ ਇਹਨਾਂ ਦੇ ਰਮੇਸ਼ਿੰਦਰ ਸਿੰਘ ਜੀ ਨਾਲ ਜੀ ਮਹੇਸ਼ਿੰਦਰ ਸਿੰਘ, ਉਹ ਮਹੇਸ਼ਿੰਦਰ ਤਾਂ ਪਹਿਲਾਂ ਹੀ ਆਪਦਾ ਕਰਕੇ ਸੀ ਨਾ ਜੀ, ਉਹਨਾਂ ਦੀ ਗੱਲ ਜੀ ਕਹਿੰਦੇ ਮੇਰੇ ਨੂੰ, ਉਹ ਅਸਲ 'ਚ ਇਹਨਾਂ ਦੀ ਆਪਦੀ ਫੈਮਿਲੀ ਪ੍ਰੋਬਲਮ ਆ ਜਾਂਦੀ ਹੈ ਨਾ ਜੀ, ਬਾਦਲ ਕੇ ਫਿਰ ਬਾਦਲਾਂ ਦੇ ਉਲਟ ਤਾਂ ਉਹਨਾਂ ਬੋਲਦੇ ਨਹੀਂ, ਜਿੰਨੀ ਦੇਰ ਉਲਟ ਨਹੀਂ ਬੋਲਦੇ ਕੋਈ ਉੱਨੀ ਦੇਰ ਨਜ਼ਾਰਾ ਜਾ ਨਹੀਂ ਆਉਂਦਾ। ਪਿੰਡ ਵਾਲੇ ਕਹਿੰਦੇ ਯਾਰ ਫਿਰ 75-25 ਵਾਲਾ ਹਿਸਾਬ ਕਿਤਾਬ ਜਾ, ਹੈ ਨਹੀਂ? ਮਹੇਸ਼ਿੰਦਰ ਸਿੰਘ ਬਾਦਲ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਹੋਏਗਾ ਗੁਰਮੀਤ ਸਿੰਘ ਖੁੱਡੀਆ ਨਾਲ ਉਹਨਾਂ ਦੇ ਕੁਛ ਕੰਮ ਵੀ ਸਾਂਝੇ ਹੈਗੇ ਉਹਨਾਂ ਦੇ। ਇੰਜ ਲੱਗਦਾ ਜੋ ਹਾਲਾਤ ਉੱਥੋਂ ਦੇ ਬਣਦੇ ਪਏ ਨੇ, ਜਗਪਾਲ ਸਿੰਘ ਅਬਦੁਲ ਖਾਨ ਨੂੰ ਵੋਟ ਸ਼ਾਇਦ ਘੱਟ ਪਵੇ, ਲੇਕਿਨ ਬਹੁਤੇ ਕਾਂਗਰਸੀ 80% ਕਾਂਗਰਸ ਜਿਹੜੀ ਵੋਟ ਆ ਉਹ ਗੁਰਮੀਤ ਸਿੰਘ ਖੁੱਡੀਆ ਨੂੰ ਪਾ ਸਕਦੇ ਆ। ਜੇ ਉਹ ਖੁੱਡੀਆ ਨੂੰ ਪਾ ਸਕਦੇ ਤੇ ਮੁਕਾਬਲਾ ਬੜਾ ਰੌਚਕ ਬਣ ਜਾਏਗਾ, ਲੇਕਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਲੰਬੀ ਝੜਾਉਣਾ ਕੋਈ ਸੌਖਾ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣ ਲੱਗਾ, ਪੱਛਮੀ ਬੰਗਾਲ ਦੇ ਇੱਕ ਸਰਦਾਰ ਜੀ ਸਨ, ਉਹ ਕਾਂਗਰਸ ਦੀਆਂ 8 ਇਲੈਕਸ਼ਨ ਲੜਿਆ ਤੇ 8 ਦੀ 8 ਜਿੱਤੇ ਨੇ ਜੀ। 93 ਸਾਲ ਦੀ ਉਮਰ ਹੋ ਗਈ ਸੀ, MLA ਰਹੇ, ਮੰਤਰੀ ਵੀ ਰਹੇ, ਸਭ ਕੁਛ ਰਹੇ ਹੋ। ਉਹਨਾਂ ਨੇ ਕਹਿਤਾ ਵੀ ਮੇਰੀ ਹੁਣ ਸਿਹਤ ਅੱਗ ਜਾਂਦੀ, ਮੈਂ ਚੋਣ ਨਹੀਂ ਲੜ ਸਕਦਾ। ਲੇਕਿਨ ਉਹਦੇ ਜਿਹੜੇ ਹੈਗੇ ਸੀ ਪੈਰੋਕਰ, ਉਹਨੇ ਕਿਹਾ ਨਹੀਂ ਜੀ, ਤੁਹਾਨੂੰ ਤੇ ਚੱਟ ਦੀ ਚੋਣ ਲੜਨੀ ਪਊ ਜੀ। ਉਹਨੂੰ ਵਧੋ ਵਧੀ ਖੜਿਆ ਕਰ ਦਿੱਤਾ, ਨਾ ਉਹ ਬਾਹਰ ਜਾ ਸਕਿਆ ਨਾ ਅੰਦਰ ਜਾ ਸਕਿਆ ਤੇ ਚੋਣ ਹਾਰ ਗਿਆ ਜੀ। ਚੋਣ ਹਾਰਨ ਤੋਂ ਬਾਅਦ ਉਹਦੀ ਡੈਥ ਵੀ ਹੋ ਗਈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਉਮਰ ਉਹ ਚੋਣ ਲੜਨ ਦੀ ਨਹੀਂ ਹੈਗੀ, ਹੁਣ ਰੈਸਟ ਕਰਨ ਦੀ ਹੈ। ਪਾਤਸ਼ਾਹ ਕਿਰਪਾ ਕਰੋ, ਉਹਨਾਂ ਦੀ ਵੱਡੀ ਵੱਡੀ ਉਮਰ ਹੋਵੇ। ਜਿਹੜੀ ਆਪਾਂ ਗੱਲ ਕੀਤੀ ਹੈ ਵੀ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਵਿੱਚ ਬਹੁਤੇ ਕਾਂਗਰਸੀ ਭੁਗ ਸਕਦੇ, ਜੇ ਭੁਗਤ ਜਾਂਦੇ ਆ ਤੇ ਫਿਰ ਇਹ ਮੁਕਾਬਲਾ ਬਹੁਤ ਰੌਚਕ ਬਣ ਜੂਗਾ। ਭਾਵੇਂ ਕਿ ਆਪਾਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦੇ ਕਿ ਸਰਦਾਰ ਬਾਦਲ ਨੂੰ ਉਸ ਹਲਕੇ ਚ ਰੋਣਾ ਬਹੁਤ ਮੁਸ਼ਕਲ ਆ, ਬੜੇ ਕੰਮ ਕੀਤੇ ਆ, ਘਰ ਘਰ ਜਾ ਕੇ ਕੀਤੇ ਆ, ਇਹਦੇ ਚ ਕੋਈ ਦੋ ਰਵਾਂ ਨਹੀਂ ਹੈਗੀਆਂ। ਲੇਕਿਨ ਜਦੋਂ ਮੁਕਾਬਲੇ ਬਣਦੇ ਆ ਨਾ ਤੇ ਇਹ ਇੱਕ ਸਾਡੀ ਹੁੰਦੀ ਹੈ ਜੂਆ ਹੁੰਦਾ ਜੀ, ਪਤਾ ਨੀ ਕਿਹੜੇ ਵੇਲੇ ਜੂਏ ਨੇ ਕਿਧਰ ਨੂੰ ਖੇਡ ਪੈ ਜਾਣੀ ਹੈ। ਚੋਣ ਜਿਹੜੀ ਆ BJP ਵੀ ਆਪਦਾ ਬੰਦਾ ਲਾਊਗੀ, ਆਮ ਆਦਮੀ ਪਾਰਟੀ ਵੱਲੋਂ ਤਾਂ ਆ ਹੀ ਗਏ ਤੇ ਹੁਣ ਕਿਸਾਨਾਂ ਦਾ ਵਾਲਾ ਵੀ ਆਊਗਾ। ਸੋ ਕਿਸਾਨਾਂ ਦੀ ਵੋਟ ਜਿਹੜੀ ਹੈ ਜੀ ਉਹ ਜ਼ਿਆਦਾ ਅਕਾਲੀ ਦਲ ਦਾ ਹੀ ਨੁਕਸਾਨ ਕਰਨਾ ਉਹਨਾਂ ਨੇ, ਕਿਉਂਕਿ ਇਹਦੇ 'ਚ ਬਿਲਕੁਲ ਦੇਖੋ ਗੱਲ ਇਹਦੇ 'ਚ ਕੀ ਹੈ ਕਿ ਕਾਂਗਰਸ ਦਾ ਆਪਣਾ ਜਿਹੜਾ ਵੋਟ ਬੈਂਕ ਆ ਉਹ ਜਿਹੜਾ ਪੱਕਾ ਹੈ। ਜੇ ਦੇਖੋ ਜੇ ਲੰਬੀ ਹਲਕੇ ਦੇ ਵਿੱਚ ਸਭ ਤੋਂ ਹੌਟ ਸੀਟ ਹੈ, ਸਭ ਤੋਂ ਦਬਦਬਾ ਹੈ, ਜੇ ਤੁਸੀਂ ਤੁਹਾਨੂੰ ਯਾਦ ਹੋਏਗਾ ਪਿੱਛੇ ਜੇ ਆਪਣਾ ਇੱਕ ਵੀਡੀਓ ਆਡੀਓ ਵਾਇਰਲ ਹੋਈ ਸੀ ਅਕਾਲੀ ਦਲ ਦੇ ਇੱਕ ਨੇਤਾ ਦੀ, ਉਹ BJP ਵਾਲੇ ਨੂੰ ਕਹਿੰਦਾ ਜਾਂਗਾ ਚੱਕ ਕੇ ਪੈ ਗਿਆ ਸੀ ਲਾਲਾ ਲਾਲਾ ਕਰਕੇ, ਕਹਿੰਦਾ ਯਾਰ ਤੂੰ ਲੰਬੀ ਹਲਕੇ 'ਚ ਕਰਦਾ ਕੀ ਹੈ, ਕਹਿੰਦਾ ਤੂੰ ਆਪਦੇ ਖੇਡ, ਕਹਿੰਦਾ ਉਹ ਕਹਿੰਦਾ ਜੀ ਅਸੀਂ ਆਪਦੀ ਮੈਂਬਰਸ਼ਿਪ ਬਣਾਉਣੀ, ਕਹਿੰਦਾ ਤੈਨੂੰ ਬਣਾਵਾਂ ਮੈਂ ਮੈਂਬਰ, ਕਹਿੰਦਾ ਹੈਂ। ਹੁਣ ਗੱਲ ਕੀ ਹੈ ਕਿ ਜੇ ਉਹੋ ਜਿਹੀਆਂ ਸਥਿਤੀਆਂ ਦੇ ਵਿੱਚ ਕਾਂਗਰਸ ਨਾਲ ਉੱਥੇ ਨਹੀਂ ਤਾਂ ਫਿਰ ਜੇ ਇਹੋ ਜਿਹੇ ਹਾਲਾਤ ਹੁੰਦੇ ਤਾਂ ਕਾਂਗਰਸ ਨੂੰ ਉੱਥੇ 5000 ਵੋਟ ਵੀ ਨਾ ਪੈਂਦੀ। ਨਹੀਂ ਉਹ ਫਿਰ BJP ਨੇ ਫਿਰ ਕੀਤਾ ਆਪਣਾ ਕੰਮ, ਕੀਤਾ ਜਾ ਕੇ BJP ਨੇ ਜਾ ਕੇ ਕੈਂਪ ਲਾਇਆ ਸੀ ਉੱਥੇ, ਭਰਤੀ ਕੀਤੀ ਸੀ ਜਾ ਕੇ ਉੱਥੇ, ਬਿਲਕੁਲ। ਤੇ ਹੁਣ ਗੱਲ ਇਹ ਹੈ ਕਿ ਦੇਖੋ ਕਾਂਗਰਸ ਦਾ ਜਿਹੜਾ ਹੁਣ ਸਿੱਧੀ ਗੱਲ ਕਹੀ ਗਈ ਕਿ ਕਾਂਗਰਸ ਦਾ ਵੋਟ ਬੈਂਕ ਆਪਣਾ ਉੱਥੇ, ਅਕਾਲੀ ਦਲ ਦਾ ਆਪਣਾ ਹੈਗਾ, ਆਮ ਆਦਮੀ ਪਾਰਟੀ ਨੇ ਪਿਛਲੀ ਵਾਰੀ ਵੋਟ ਬੈਂਕ ਬਣਾਇਆ ਉਹਨੂੰ ਗੁਰਮੀਤ ਸਿੰਘ ਖੁੱਡੀਆਂ ਕਿੱਧਰੋਂ ਵੋਟ ਲੈ ਕੇ ਜਾਂਦਾ, ਕਿਉਂਕਿ ਗੁਰਮੀਤ ਸਿੰਘ ਖੁੱਡੀਆਂ ਪਹਿਲਾਂ ਅਕਾਲੀ ਦਲ ਤੋਂ ਕਾਂਗਰਸ, ਕਾਂਗਰਸ ਤੋਂ ਆਮ ਆਦਮੀ ਪਾਰਟੀ ਇੱਧਰ ਆਏ। ਹੁਣ ਉਹ ਬੰਦੇ ਤੁਸੀਂ ਵੀ ਸਿਆਣੇ ਹੋ ਕਿ ਜੇਕਰ ਪ੍ਰਤਾਪ ਬਾਜਵਾ ਉਹਦਾ ਭਰਾ ਜਿਹੜਾ ਪ੍ਰਤਾਪ ਦਾ ਉਹ ਚਲਾ ਗਿਆ ਸੀਗਾ BJP 'ਚ, ਪਰ ਉਹਦੇ ਕਈ ਸਾਥੀ ਜਿਹੜੇ ਹੈਗੇ ਉਹ ਕਹਿੰਦੇ ਵੀ ਅਸੀਂ ਜੇ ਤੂੰ ਗਿਆ BJP ਨਾਲ ਸਾਡੀ ਕੀ ਕਹਿੰਦੇ ਰਮਜਣੀ ਰਲਦੀ, ਅਤੇ ਕਾਂਗਰਸ 'ਚ ਫਿਰ ਤੇਰੇ ਕਰਕੇ ਤੂੰ ਚਲਾ ਗਿਆ ਸੀ, ਰਹਿਣਾ ਨਹੀਂ ਕਿਉਂਕਿ ਤੇਰੇ ਭਰਾ ਨਾਲ ਗੱਲ ਨਹੀਂ ਬਣਦੀ, ਅਤੇ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਕੀ ਕਹਿੰਦੇ ਆ ਪੱਲਾ ਫੜ ਲਿਆ ਸੀ। ਸੋ ਇਹ ਸਥਿਤੀਆਂ ਬੜੀਆਂ ਜਿਹੜੀਆਂ ਹੁੰਦੀਆਂ ਨੇ, ਜਦੋਂ ਤੁਹਾਡੇ ਨਾਲ ਖੜਨਾ ਤਾਂ ਇੱਕ ਅਲੱਗ ਵੱਖਰੀ ਹੈ, ਜਦੋਂ ਅਗਲਾ ਕਹਿੰਦਾ ਵੀ ਫਲਾਨੇ ਨਾਲ ਮੈਂ ਚੱਲਿਆ ਉਦੋਂ ਗੱਲ ਇੱਕ ਹੋਰ ਆ ਜਾਂਦੀ ਹੈ। ਚਲੋ ਵੇਖਦੇ ਹਾਂ ਅੱਗੇ ਸਥਿਤੀਆਂ, ਪਰ ਬਾਬਾ ਜੀ ਹੁਣ ਜੀ ਕਾਰ 'ਚ ਬਹਿ ਕੇ ਹੀ ਜਿਹੜੇ ਆ ਲੋਕਾਂ ਨਾਲ ਜਾਂਦੇ ਆ ਅਤੇ ਉੱਥੇ ਮੇਲ ਮਿਲਾਪ ਕਰ ਰਹੇ, ਕੋਈ ਰੈਲੀ ਰੂਲੀ ਕਰਨ ਦੇ ਤਾਂ ਹੈ ਨਹੀਂ, ਇਹ ਤੇ ਜਿਆਦਤੀ ਕੀਤੀ ਜਾ ਰਹੀ, ਬਿਲਕੁਲ ਜਿਆਦਤੀ ਹੈ ਜੀ ਬਜ਼ੁਰਗਾਂ ਨਾਲ।
देखो चाहिदा सी उन्हां नूं वी तुसीं उन्हां नूं बिठाओ ठीक है ते आशीर्वाद लो है जी जदों तुसीं अपने आप नूं की कहिंदे मुख्यमंत्री दा चेहरा ला नहीं लिया ते मगर की रह गया फिर बिल्कुल बिल्कुल आ चीज है चलो ते हुण जिहड़ा आपां गल करीए चोण नियमां दी उलंघना बठिंडे च वी बड़े दोष लग रहे ने हर थां दे उत्ते ही आ पर चोण जिहड़ा कमिशन ओके ते हलका जिहा हुण ठंडा अज अठ एस एस पी बदल दिते आ बठिंडे दा डीसी जिवें आख्या आई जी वह बदलता होर बदलता आई पी एस लाते ने काडर पोस्टा के उत्ते जिवें आपां गल कीती है कि लगता कि जिहड़ा चोण कमिशन थोड़ी जी सख्ती दिखाऊगा इन्हां दी नियमां दी उलंघना करन वालिआं दे खिलाफ बिल्कुल जी दिखानी चाहिए भी है जेडे निजम बनाया उन्हां दी पालना होनी चाहिए जी लेकिन पालना होंदी नहीं तुहानू पता पिछली वारी दो बीबियां सी चोण कमिश्नर उन्होंने फट के पढ़ने पा छड्डे सारिआं नूं लेकिन उन्हां मगरों कहता सी जेडे आखिरी तीन दिन वह साडे वास्ते रोग नहीं रहना क्यों नहीं रहना क्योंकि असी अपने मुड़के इसदी बैल्ट पेपर जरूर चलना अपने वाकई वो तीन दिन जिन्ने नियमों की उलंघना की गई मैं अंतहा हो गई थी लेकिन उस तो पहला जिहड़ा काबू आ गया बीबिया ने छड़िया नहीं रगड़ के रखता हुण भी वेखो चोण नियम उलंघना हो ही रही है तुसी कितने पोस्टर ला आने आने चोण कमिशन ने भी पोस्टर लाए इतने कहना अभी लाए नहीं जी साढ़े विरोधी लागे जी उत्थे की करूंगा जाके बंदा कोई तुहाडे सामने वेखो पटियाले दे विच बकायदा तौर ते इन्हां ने पोस्टर लाए सी आम आदमी पार्टी वाले भी भाई पैसे जिथों मर्जी लो जी सारे को लै लो वोट बीजेपी आम आदमी पार्टी ने पाओ ओहदा नोटिस है ते बकायदा तौर ते लिख के देना पर भाई असी पोस्टर नहीं लाए लोकी आप ही लाई जान डे इस करके नियमों की जी नियमों की पालना होनी चाहिए जो नियमों की पालना नहीं होगी तो वैसे भी तुम्हें पता पंजाब कि इंडिया चोण जिदा होनी सारे पता ही है अज की डेट के 40 लाख रुपया खर्च कर सकते हो विधानसभा चोणां 95 लाख कर सकते हो लोग सभा चोणां दे इन्ने पैसे आम आदमी को है ही नहीं एक हसनू नाम का बंदा जसनू नाम अंबेडकरी आगरा का बंदा वा ਉਹ ਬੰਦੇ ਨੇ ਹੁਣ ਤੱਕ 93 ਚੋਣਾਂ ਲੜਨੀਆਂ ਨੇ ਜਿਵੇਂ ਆਪਣੇ ਉਹ ਸਹਿਜੜਾ ਸੀ ਇੱਕ ਹੈਂਜੀ ਘੋਟਨੇ ਵਾਲਾ ਹੈਂਜੀ ਧਰਤੀ ਧਕੇਲ ਸਿੰਘ ਜੀ ਕਿਹਦੇ ਹੁੰਦੇ ਧਰਤੀ ਧਕੇਲ ਸਿੰਘ ਹੋਰ ਸੀ ਸਹਿਜੜਾ ਹੋਰ ਸੀਗਾ ਜੀ ਇਹ ਬਰਨਾਲੇ ਕੋਲ ਇਹਨਾਂ ਨੇ ਵੀ ਵੱਟ ਕੱਢਤੇ ਸੀ ਧਰਤੀ ਧਕੇਲ ਸਿੰਘ ਵੀ ਚੋਣਾਂ ਦੋ ਜਾਣੇ ਉਹ ਲੜਦੇ ਹੁੰਦੇ ਸੀ ਹਾਂਜੀ ਇਹ ਬੰਦਾ ਰਾਸ਼ਟਰਪਤੀ ਦੀ ਚੋਣ ਫਾਰਮ ਦਿੱਤਾ ਸੀ ਜਿਹਦੇ ਕੋਲੋਂ ਰਿਜੈਕਟ ਹੋ ਗਈ ਸੀਗੀ ਬੇਸਿਕਲੀ ਇਹ ਮਨਰੇਗਾ ਮਜ਼ਦੂਰ ਆ ਜੀ ਮਨਰੇਗਾ ਮਜ਼ਦੂਰ ਹੋਣ ਕਰਕੇ ਹੁਣ ਤੱਕ ਇਹਨੇ 93 ਚੋਣਾਂ ਲੜੀਆਂ ਤੇ 94 ਚੋਣ ਹੁਣ ਲੜ ਰਿਹਾ ਵਾ ਅੱਛਾ ਜੀ 75 ਸਾਲ ਦੀ ਉਹਦੀ ਉਮਰ ਹੋ ਗਈ ਆ ਤੇ ਮਨਰੇਗਾ ਮਜ਼ਦੂਰ ਹੋਣ ਕਰਕੇ ਚਲੋ ਫੀਸ ਘੱਟ ਲੱਗਦੀ ਹੈ ਲੇਕਿਨ ਉਹ ਕਹਿੰਦਾ ਵੀ ਮੈਂ ਜਿੰਦਾ ਰਿਹਾ ਤੇ ਮੈਂ 100 ਦਾ ਟੀਚਾ ਪੂਰਾ ਕਰਨਾ ਵਾ ਜੀ ਤੇ 100 ਦਾ ਰਿਕਾਰਡ ਬਣਾ ਵੀ 100 ਚੋਣਾਂ ਜਿਹੜੀਆਂ ਲੜੀਆਂ ਸੀਗੀਆਂ ਭਾਵੇਂ ਕੋਈ ਨੀ ਜਿੱਤੀ ਸਾਰੀਆਂ ਰਿਹਾ ਜੀ ਕਹਿੰਦਾ ਜੇ ਮੈਂ ਚੋਣ ਜਿੱਤ ਗਿਆ ਤੇ ਮੈਂ ਬਾਉਂਡ ਹੋ ਗਿਆ ਹਾਰ ਗਿਆ ਤੇ ਮੈਂ ਆਜ਼ਾਦ ਆ ਇਹੋ ਜਿਹੇ ਬੰਦੇ ਵੀ ਹੈਗੇ ਆ ਭਾਵੇਂ ਕਿ ਇਹਨਾਂ ਬੰਦਿਆਂ ਤੇ ਰੋਕ ਲੱਗਣੀ ਚਾਹੀਦੀ ਵੀ ਖਾ ਮੱਖਾ ਜਿਹੜਾ ਵਾ ਕਮਿਸ਼ਨ ਦਾ ਕਮਿਸ਼ਨ ਦਾ ਕੰਮ ਵੀ ਬਣਾਉਂਦੇ ਆ ਉਹਦੇ ਬੰਦੇ ਪਰ ਡੈਮੋਕ੍ਰੇਸੀ ਕਹਿੰਦੀ ਨਹੀਂ ਵੀ ਤੂੰ ਚੋਣ ਲੜ ਸਕਦਾ ਜੀ ਜੀ ਸੋ ਬਹੁਤ ਆਪਣਾ ਉਧਰ ਜੇ ਸਮਾਂ ਹੈ ਤਾਂ ਇੱਕੋ ਜਿਹੜੀ ਚਿੱਠੀ ਲਿਖੀ ਹੈ ਬਿਆਨ ਵਾਪਸੀ ਦੀ ਉਹਦੇ ਬਾਰੇ ਚਰਚਾ ਜ਼ਰੂਰ ਕਰ ਦਿਓ ਉਹ ਵੇਖੋ ਜੀ ਜਿਹੜੀ ਚਿੱਠੀ ਲਿਖੀ ਆ ਫੂਲਕਾ ਸਾਹਿਬ ਨੇ ਬਕਾਇਆ ਤੌਰ ਤੇ ਲਿਖੀ ਹੈ ਇੱਕ ਤੇ ਉਹਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਟਿੱਪਣੀ ਕੀਤੀ ਹੈ ਤੰਜ ਕਿਸਿਆ ਵੀ ਪ੍ਰਧਾਨ ਸਾਹਿਬ ਪਹਿਲਾਂ ਤੁਸੀਂ ਪੜ੍ਹ ਲਿਆ ਕਰੋ ਸੁਣ ਲਿਆ ਕਰੋ ਫਿਰ ਗੱਲ ਕਰਿਆ ਕਰੋ ਜੀ ਉਹਨਾਂ ਨੇ ਕਹਿ ਦਿੱਤਾ ਵੀ ਫੂਲਕੇ ਨੂੰ ਆਮ ਆਦਮੀ ਪਾਰਟੀ ਨੇ ਕੱਢਿਆ ਸੀਗਾ ਫੂਲਕੇ ਨੇ ਪੱਤਰ ਲਿਖੇ ਕਿਹਾ ਪ੍ਰਧਾਨ ਸਾਹਿਬ ਨੂੰ ਕੱਢਿਆ ਨਹੀਂ ਸੀਗਾ ਜੀ ਮੈਂ ਤੇ ਸਿਰਫ ਜਦੋਂ ਮੈਨੂੰ ਬਾਰ ਕੌਂਸਲ ਦੀ ਸੁਪਰੀਮ ਕੋਰਟ ਨੇ ਆਗਿਆ ਨਹੀਂ ਸੀ ਦਿੱਤੀ ਵੀ ਤੂੰ ਇੱਥੇ ਆ ਕੇ ਵਕਾਲਤ ਕਰ ਸਕਦਾ ਤੂੰ ਆ LOP ਲੀਡਰ ਆਫ ਓਪੋਜੀਸ਼ਨ ਪਾਰਟੀ ਜੀ ਜਦੋਂ ਤੂੰ ਉੱਥੇ LOP ਆ ਤੇ ਤੂੰ ਇੱਥੇ ਆ ਕੇ ਇੱਕ ਸੰਵਿਧਾਨਕ ਪੋਸਟ ਤੇ ਬੈਠਾ ਤੂੰ ਐਜ਼ ਏ ਵਕੀਲ ਇੱਥੇ ਹਾਜ਼ਰ ਨਹੀਂ ਹੋ ਸਕਦਾ ਉਹਨਾਂ ਦੇ ਬਿਆਨ ਕਰ ਤੋਂ ਕਹਿੰਦਾ ਮੈਂ LOP ਵੀ ਛੱਡੀ ਸੀ ਤੇ ਬਕਾਇਦਾ ਤੌਰ ਤੇ ਮੈਂ ਆਪਣੀ MLA ਛੱਡੀ ਤੇ ਮੈਂ ਆਮ ਆਦਮੀ ਪਾਰਟੀ ਤੋਂ ਅਸੀਂ ਦਿੱਤਾ ਸੀ ਮੈਂ ਦੇ ਕੇ ਆਇਆ ਮੈਨੂੰ ਕੱਢਿਆ ਨਹੀਂ ਸੀ ਕਿ ਤੁਸੀਂ ਆਪਣੇ ਬਿਆਨ ਸੁਧਾਰੋ ਸਿੱਧੇ ਕਰੋ ਬਿਆਨ ਆਪਣੇ ਤੁਸੀਂ ਗਲਤ ਕਰ ਰਹੇ ਜੋ ਕਰ ਰਹੇ ਹੋ ਜੀ
ਦੂਜੀ ਗੱਲ ਉਹਨਾਂ ਨੇ ਇਹ ਗੱਲ ਕਹੀ ਆ ਵੀ ਜਥੇਦਾਰ ਅਕਾਲ ਤਖ਼ਤ ਨੂੰ ਵੀ ਜੇ ਕਹੋ ਇੰਨੀ ਗੱਲ ਵੀ ਜਿਹੜੀ ਉਹਨੇ ਗੱਲ ਕਹੀ ਵੀ ਪੰਜਾਬ ਦਾ ਮੁੱਖ ਮੰਤਰੀ ਕਿਸੇ ਵੀ ਧਰਮ ਦਾ ਕੀ ਬਣ ਸਕਦਾ ਜੀ, ਉਹ ਕਹਿੰਦੇ ਫਿਰ ਪੰਜਾਬੀ ਸੂਬਾ ਬਣਾਉਣ ਦੀ ਲੋੜ ਕੀ ਸੀਗੀ। ਗੱਲ ਤੇ ਦਰੁਸਤ ਆ ਵੀ ਪੰਜਾਬੀ ਸੂਬਾ ਬਣਾਇਆ ਹੀ ਇਸੇ ਕਰਕੇ ਸੀ ਵੀ ਅਕਾਲੀਆਂ ਨੂੰ ਪਤਾ ਸੀ ਜੇ ਵੱਡਾ ਪੰਜਾਬ ਰਿਹਾ ਸਾਡੀ ਸ਼ਾਇਦ ਵਾਰੀ ਇਹਨਾਂ ਦੇ ਤੇ ਉਦੋਂ ਪੋਤੇ ਉੱਡ ਗਏ ਸੀ ਜਦੋਂ 1966 ਤੋਂ ਬਾਅਦ ਪਹਿਲੀ ਵਾਰੀ ਜਿਹੜੀ ਚੋਣ ਹੋਈ ਉਹ ਸੀ ਗੁਰਮੁਖ ਸਿੰਘ ਮਸਾਵਰ ਬਣ ਗਏ ਸੀ ਕਾਂਗਰਸ ਦੇ ਮੁੱਖ ਮੰਤਰੀ। ਇਹ ਹੱਥ ਮਲਦੇ ਰਹਿ ਗਏ ਵੀ ਜਿਹਦੇ ਵਾਸਤੇ ਤੁਸੀਂ ਕੰਮ ਕੀਤਾ ਸਭ ਕੁਛ ਕੀਤਾ ਪੰਜਾਬੀ ਸੂਬਾ ਬਣਿਆ ਤਾਂ ਸਾਡੇ ਬੰਦੇ ਫਿਰ ਕੁਛ ਨਹੀਂ ਪਿਆ। ਇਸ ਕਰਕੇ ਉਹਨਾਂ ਕਿਹਾ ਵੀ ਤੁਸੀਂ ਪਿਛਲਾ ਆਪਣਾ ਇਤਿਹਾਸ ਪਰੋਲੋ ਫਿਰ ਗੱਲ ਕਰੋ। ਤੇ ਇਹੀ ਪ੍ਰਧਾਨ ਨੇ ਸਾਡੇ ਜਿਹੜੇ SDPC ਦੇ ਇਹ ਕਹਿੰਦੇ ਦਿੱਲੀ ਦੰਗੇ ਜੀ, ਉਹ ਕਹਿੰਦਾ ਨਹੀਂ ਦਿੱਲੀ ਕਤਲੇਆਮ ਜਿਹਦੇ ਵਿੱਚ ਮੈਂ ਉੱਥੋਂ ਬਕਾਇਦਾ ਤੌਰ ਤੇ ਰਿਜ਼ਾਈਨ ਕਰਕੇ ਆ ਕੇ ਫਿਰ ਆ ਕੇ ਸੱਜਣ ਕੁਮਾਰ ਨੂੰ ਸਜ਼ਾ ਕਰਾਈ ਆ ਜੀ। ਮੇਰਾ ਪਿਛੋਕੜ ਤੇ ਵੇਖੋ ਤੁਸੀਂ ਮੈਂ ਕਿੱਥੇ ਖੜਾ ਵਾ, ਤੁਸੀਂ ਐਵੇਂ ਸਗੋਂ ਇਲਜ਼ਾਮ ਲਾਈ ਜਾਂਦੇ ਹੋ ਆਪਣੇ। ਦੂਸਰੀ ਗੱਲ ਤੁਸੀਂ ਕਹਿੰਦੇ ਹੋ ਮਿੰਨੀ ਪਾਰਲੀਮੈਂਟ, ਸ਼੍ਰੋਮਣੀ ਕਮੇਟੀ ਸਾਡੀ ਮਿੰਨੀ ਪਾਰਲੀਮੈਂਟ, ਸਾਡੇ ਸਿੱਖਾਂ ਦੀ ਪਾਰਲੀਮੈਂਟ ਆ। ਤੀਜਾ ਤੁਸੀਂ ਕਹਿੰਦੇ ਹੋ ਲੰਗਰ ਖਾਧਾ ਨੇ, ਲੰਗਰ ਛਕਿਆ ਜਾਂਦਾ ਵਾ ਜੀ। ਇਸ ਕਰਕੇ ਉਹਨਾਂ ਪੱਤਰ ਲੈ ਕੇ ਸੁਚੇਤ ਕੀਤਾ ਪ੍ਰਧਾਨ ਨੂੰ ਵੀ ਜਿਹੜੇ ਤੁਸੀਂ ਗੱਲ ਕਰਦੇ ਹੋ ਤੁਸੀਂ ਜ਼ਿੰਮੇਵਾਰ ਬੰਦੇ ਹੋ, ਸਿੱਖ ਤੁਹਾਡੇ ਮੂੰਹ ਵਾਲੇ ਬੰਦੇ ਵੀ ਪ੍ਰਧਾਨ ਸਾਹਿਬ ਕੀ ਕਹਿੰਦੇ ਆ, ਤੇ ਤੁਸੀਂ ਜੋ ਕਰਨਾ ਸੋਚ ਸਮਝ ਕੇ ਗੱਲ ਕਰੋ, ਤੁਸੀਂ ਵੀ ਤਾਂ ਜਥੇਦਾਰ ਵੀ ਜੀ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ, ਵੈਲਕਮ, ਸ਼ੁਕਰੀਆ। ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਇੱਕ ਬ੍ਰੇਕ ਦਾ ਸਮਾਂ ਤੇ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ। ਸੋ ਜੁੜੇ ਰਹੋ ਰੇਡੀਓ ਪੰਜਾਬ ਟੂਡੇ ਦੇ ਨਾਲ।